ਹਾਏ ਰੱਬਾ, ਕਿੰਨਾ ਕੁਛ ਕਰਦੇ ਆ ਇਹ। ਦੇਖ ਲੈ ਫੋਨਾਂ 'ਚ ਲੋਕ ਕੀ ਕੀ ਕੁਛ ਬਣ ਕੇ ਆਉਂਦੇ ਆ। ਚੱਲ ਇੰਨੇ ਨਾਲ ਬੰਦਾ ਹੱਸ ਲੈਂਦਾ। ਰਾਣੀ ਪਤਾ ਨਹੀਂ ਕਿੱਧਰ ਗਈ, ਭੁੱਖ ਲੱਗੀ ਪਈ ਆ। ਜੇ ਮੈਂ ਉੱਠ ਖੜੀ ਫਿਰ ਮੈਨੂੰ ਕਹਿਣਗੇ ਤੂੰ ਬਣਾ ਸਾਰਾ ਕੁਛ, ਮੈਂ ਤਾਂ ਕੋਈ ਨਹੀਂ ਬਣਾਉਂਦੀ। ਚੱਲ ਇਹ ਆ ਗਿਆ। ਕੀ ਕਰੀ ਜਾਂਦੀ ਆ ਭਗਵਾਨ ਨੇ? ਕੁਛ ਨਹੀਂ, ਮੈਂ ਤਾਂ ਆਪਦੀ ਵੀਡੀਓ ਜੀ ਦੇਖੀ ਜਾਂਦੀ ਸੀ, ਹੱਸਣ ਲੱਗ ਗਈ। ਮੈਂ ਦੇਖੀ ਲੋਕ ਕਿੰਨੇ ਢੰਗ ਦੇ ਬਣ ਬਣ ਆਉਂਦੇ ਆ ਇੱਕ ਦੂਜੇ ਦਾ ਹਾਸਾ ਕਢਾਉਣ ਵਾਸਤੇ। ਉਹ ਤਾਂ ਹੈ, ਇਹ ਤਾਂ ਭਾਂਤ ਬਥੇਰੀਆਂ ਚੀਜ਼ਾਂ ਆਉਂਦੀਆਂ ਨੇ। ਇਹ ਕੋਈ ਨਾ ਕੋਟ ਨੇ ਮਾੜਾ ਮੋਟਾ ਤੂੰ ਨਾ ਕੰਮ ਤਾਂ ਦੇਣੀ ਵੀ ਗੌਰ ਕਰ ਲਿਆ ਕਰ, ਸਾਰਾ ਦਿਨ ਇਹਚੋਂ ਕੀ ਕੱਢੇਂਗੀ ਦੱਸ। ਮੇਰੀ ਗੱਲ ਸੁਣਿਓ ਜੀ, ਮੈਂ ਇਹ ਕਹਿੰਦੀ ਸੀ ਮੇਰਾ ਨਾ ਅੰਗੂਰ ਖਾਣ ਨੂੰ ਬਾਹਲਾ ਜੀ ਕਰਦਾ, ਅਤੇ ਨਾਲੇ ਆਹ ਛੋਲੂਆ ਜਾ ਪਰ ਉੱਤੋਂ ਦਾ ਹੀ ਹੁੰਦਾ, ਤੈਨੂੰ ਪਤਾ ਤਾਂ ਹੈ। ਅੱਜ ਨਾਲੇ ਤਾਂ ਛੋਲੂਆ ਲਿਆਈ ਹੈ, ਤੂੰ ਮੰਡੀ ਜਾ ਆਈ ਨਾਲੇ ਮੇਰੇ ਵਾਸਤੇ ਅੰਗੂਰ ਲੈ ਕੇ। ਲੈ ਦੇਖ ਲਾ, ਇੰਨੀ ਤੇਰੀ ਜਾਨ ਨੂੰ ਦੱਸ ਕਿਤੇ ਲੱਡੂਆਂ ਦੇ ਘਾਟੇ ਹੈ, ਛੋਲੂਆ ਬਥੇਰਾ ਲਿਆਵਾਂਗੇ ਆਪਾਂ, ਅੰਗੂਰ ਵੀ ਫੜ ਲਿਆਵਾਂ ਭਾਈ, ਜੇ ਸੇਬ ਸੂਬ ਲਿਆਉਣੇ ਨੇ ਉਹ ਵੀ ਦੱਸ ਦੇ, ਉਹ ਵੀ ਲਿਆ ਦੂੰਗਾ ਜੀ ਮੈਂ ਤੁਹਾਨੂੰ। ਉਹ ਚੱਲ ਤੇਰੀ ਮਰਜ਼ੀ ਹੈ, ਜੇ ਹੋਰ ਕੋਈ ਚੀਜ਼ ਲਿਆਉਣੀ। ਨਾਲੇ ਮੇਰੀ ਗੱਲ ਸੁਣੀ ਦੇਖੇ, ਮੈਨੂੰ ਨਾ ਭੁੱਖ ਲੱਗੀ ਪਈ ਆ ਰਾਣੀ, ਪਤਾ ਨਹੀਂ ਕਿੱਧਰ ਵੱਗ ਗਈ। ਹੁਣ ਕਹਿ ਦੇਣਾ ਮੈਨੂੰ ਰੋਟੀ ਰੁਟੀ ਬਣਾ ਕੇ ਦੇ ਦੂਗੀ। ਭਰਜਾਈ ਨੂੰ ਤਾਂ ਭੋਰਾ ਨਹੀਂ ਹੈਗਾ ਵੀ ਮਾੜਾ ਜਿਹਾ, ਮੇਰੀ ਛੋਟੀਆਂ ਭੈਣਾਂ ਵਰਗੀਆਂ ਹੈ, ਦੱਸ ਜੇ ਮਾੜੇ ਮੋਟੇ ਨੂੰ ਰੋਟੀ ਪਾ ਕੇ ਦੇ ਦੂੰਗੀ, ਕੀ ਕਹਿ ਜੂਗਾ ਭਰਜਾਈ ਦਾ। ਨਾ ਵੱਡਾ ਬਾਈ ਉਹਨੂੰ ਕੁਛ ਕਹੇ ਵੀ ਮਾੜਾ ਮੋਟਾ ਕਹਿ ਦੇ, ਫਿਰ ਇਹ ਘਰ ਚੱਲਦੇ ਹੁੰਦੇ ਨੇ। ਜੇ ਨਿੱਕੀਆਂ ਨਿੱਕੀਆਂ ਗੱਲਾਂ ਨੋਟ ਕਰਨ ਲੱਗ ਗਏ ਫਿਰ ਦੱਸ ਕਿਵੇਂ ਕੰਮ ਚੱਲੂਗਾ, ਭਰਜਾਈ ਤਾਂ ਜਮੀ ਨਹੀਂ ਸੋਚਦੀ। ਪਤਾ ਕੀ ਹੈ, ਤੈਨੂੰ ਪਤਾ ਤਾਂ ਹੈ ਹੁਣ ਮੈਨੂੰ ਗੈਸ 'ਚ ਗੈਸ ਚਲਾਉਣੀ ਹੈ, ਮੈਨੂੰ ਚੜ੍ਹਦੀ ਹੈ ਗੈਸ, ਮੈਨੂੰ ਐਲਰਜੀ ਹੈ ਗੈਸ ਤੋਂ, ਨਹੀਂ ਤਾਂ ਮੈਂ ਚਲਾ ਲਾਂ ਹੁਣ। ਇਹ ਚੱਲ ਕੋਈ ਨਾ ਕੋਈ ਨਾ, ਮੈਂ ਜਾਂਦਾ ਮੈਂ ਦੇਖਦਾ ਭਰਜਾਈ ਕਿੱਧਰ ਲੰਘ ਗਈ, ਉੱਧਰ ਕਿਤੇ ਡੰਗਰਾਂ 'ਚ ਬੜੀ ਬੈਠੀ ਹੋਵੇ। ਲੋਕ ਏਅਰ ਪਾ ਲੈਂਦੀ ਆ ਸਾਰਾ ਦਿਨ, ਉੱਥੇ ਪੈਂਚ ਜੇ ਮਰੀ ਜਾਂਦੀ ਆ, ਐਂ ਨਹੀਂ ਵੀ ਫਟਾਫਟ ਕੰਮ ਨਿਬੇੜ ਦਿਆ ਕਰਾਂ। ਜਿੰਨਾ ਕੁ ਕੰਮ ਨਾ ਭੈਣ ਕਰਦੀ ਹੈ ਇੰਨੇ ਚਿਰ 'ਚ, ਮੈਂ ਤਾਂ ਜੇ ਮੈਨੂੰ ਐਲਰਜੀ ਲੁਰਜੀ ਨਾ ਹੋਵੇ, ਸੌਂ ਲੱਗੇ ਤੁਹਾਡੇ ਸਾਰਿਆਂ ਦੇ ਉੱਠਣ ਤੋਂ ਪਹਿਲਾਂ ਸਾਰਾ ਕੰਮ ਕਰ ਦਿਆ ਕਰਦੀ। ਇਹ ਚੱਲ ਕੋਈ ਨਾ ਕੋਈ ਨਾ, ਤੂੰ ਹੀ ਨਾ ਮਨ ਹੌਲਾ ਕਰਿਆ ਕਰ ਹੈਂ, ਤੂੰ ਆਪਦਾ ਖਾਣ ਪੀਣ 'ਤੇ ਧਿਆਨ ਰੱਖਿਆ ਕਰ, ਮੈਂ ਭਰਜਾਈ ਨੂੰ ਆਪੇ ਕਹਿ ਦੂੰਗਾ ਬਿੰਦ ਜਿਹਾ ਬਣਾ ਕੇ ਦੇ ਦੂਗੀ। ਹੋਰ ਤਾਂ ਜਾ ਕੇ ਕਹਿ ਦੇ, ਹੋਰ ਆ ਉਹਦਾ ਲੋਕ ਏਅਰ ਪਾ ਲੈਂਦੀ ਆਪਣਾ ਉਹ ਸੱਜਰੀ, ਮੈਂ ਜਾ ਕੇ ਆਉਣਾ। ਚੱਲ ਆ ਤਾਂ ਵਧੀਆ, ਮੈਨੂੰ ਬਹਾਨਾ ਥਿਆਇਆ ਵਾ ਵੀ ਮੈਨੂੰ ਤਾਂ ਗੈਸ ਤੋਂ ਵੀ ਐਲਰਜੀ ਹੈ, ਧੂੜ ਮਿੱਟੀ ਤੋਂ ਵੀ ਐਲਰਜੀ ਹੈ। ਚੱਲ ਐਲਰਜੀ ਦੇ ਬਹਾਨੇ ਨਾਲ ਕੰਮ ਤਾਂ ਨਹੀਂ ਕਰਨਾ ਪੈਂਦਾ, ਉਹਨਾਂ ਚਿਰ ਪੈ ਜਾਵਣਾ। ਆਈ ਨੂੰ ਕਹਿ ਦੂੰ ਮੇਰਾ ਤਾਂ ਭਾਈ ਸਿਰ ਦੁਖਦਾ, ਮੈਨੂੰ ਬਣਾ ਕੇ ਦੇ ਦੇ। ਨਜ਼ਾਰੇ ਆ, ਖਾ ਲਾ ਖਾ ਲਾ, ਰੱਜ ਕੇ ਖਾ ਲਾ। ਆ ਦੇਖ ਲੈ ਕਿੰਨੀ ਸੋਹਣੀ ਹੁੰਦੀ ਸੀਗੀ, ਹੁਣ ਤਾਂ ਤੂੰ ਖਾਣ ਪੀਣ ਦਾ ਜਮੀ ਧਿਆਨ ਨਹੀਂ ਰੱਖਦੀ। ਆ ਮੂੰਹ ਦੇਖ ਲੈ ਕਿੰਨਾ ਸੁੱਕ ਗਿਆ ਤੇਰਾ, ਚੱਜ ਨਾਲ ਖਾ ਲਿਆ ਕਰ, ਮੇਰੇ ਬਿਨਾਂ ਤੁਹਾਨੂੰ ਕੋਈ ਪੁੱਛਦਾ ਵੀ ਨਹੀਂ ਹੈਗਾ, ਮੈਂ ਹੀ ਹਾਂ ਇਕੱਲੀ ਜਿਹੜੀ ਤੁਹਾਡੇ ਆਲੇ ਦੁਆਲੇ ਫਿਰੀ ਜਾਂਦੀ ਹੈਗੀ, ਕੀ ਕਰਾਂ, ਮੈਂ ਵੀ ਉੱਧਰ ਕੰਮ ਦੇਖਣੇ ਹੁੰਦੇ ਨੇਗੇ। ਚੱਲ ਹੁਣ ਖਾ ਲੈ, ਮੈਂ ਵਿਹਲੀ ਹਾਂ ਤੈਨੂੰ ਖਵਾ ਦੂੰਗੀ। ਇਹ ਭਰਜਾਈ ਇਹ ਮਾੜਾ ਮੋਟਾ ਡੰਗਰਾਂ ਦੇ ਖਾਣ ਪੀਣ ਗਣੀਏ ਧਿਆਨ ਰੱਖੀ ਰੱਖਦੀਆਂ, ਮਾੜਾ ਮੋਟਾ ਬੰਦਿਆਂ ਗਣੀ ਵੀ ਦੇਖ ਲਿਆ ਕਰਾ। ਨਾ ਬੰਦਿਆਂ ਕਣੀ ਕੀ ਦੇਖਾਂ, ਇੰਨਾ ਕਣੀ ਵੀ ਮੈਨੂੰ ਇਹ ਦੇਖਣਾ ਪੈਂਦਾ ਗਾ, ਹੋਰ ਕੌਣ ਦੇਖਦਾ ਗਾ। ਤੁਸੀਂ ਤਾਂ ਨਾਉ ਨਹੀਂ ਲੈਂਦੇ ਹੈਗੇ ਵੀ ਮਾੜਾ ਮੋਟਾ ਨਾਲ ਕਰਾ ਦਈਏ ਕੰਮ। ਲੈ ਦੇਖ ਲਾ ਭਰਜਾਈ ਹੈ, ਇਹ ਕੀ ਤੂੰ ਦੇਖ ਲਾ, ਤੇਰੀ ਮਾਂ ਨੇ ਪਿੰਡਾਂ ਖਾ ਕੇ ਜੰਮੀ ਦੀ, ਕਿੰਨਾ ਬੋਲਦੀ ਆ ਤੂੰ, ਸਾਰਾ ਦਿਨ ਨਹੀਂ ਚਾਪਰ ਚਾਪਰ ਕਰਿਆ ਕਰਦੇ, ਮੈਂ ਵੀ ਤਾਂ ਘਰੇ ਕੰਮ ਧੰਦਾ ਕਰਦੀ ਹਾਂ। ਨਾਲੇ ਤੂੰ ਕੀ ਕਹਿੰਦਾ ਗਾ ਵੀ ਉਹ ਡੰਗਰਾਂ ਨਾਲ ਲੱਗੀ ਰਹਿੰਦੀ ਹੈਗੀ। ਆਹੋ ਬਈ ਮੈਂ ਤਾਂ ਦਿਖੂੰਗੀ ਉਹ ਵੀ ਡੰਗਰਾਂ ਨਾਲ ਲੱਗੀ ਰਹਿੰਦੀ ਹਾਂ। ਆਹ ਤੇਰੀ ਆ ਗਈ ਪੜ੍ਹੀ ਲਿਖੀ ਮੇਮ ਜਿਹੜੀ ਚਬੂਤਰੇ ਤੇ ਚੜ੍ਹ ਕੇ ਬੈਠੀ ਰਹਿੰਦੀ ਹੈ, ਆਰਡਰ ਮਾਰੀ ਜਾਂਦੀ ਹੈਗੀ। ਇਹ ਭਰਜਾਈ ਤੂੰ ਮੈਨੂੰ ਹੁਣ ਐਂ ਦੱਸਾ, ਗੱਲ ਤਾਂ ਆਪਣੀ ਦੁਆ ਦੀ ਚੱਲ ਰਹੀ ਆ, ਤੂੰ ਤੀਜੇ ਤੱਕਣ ਲਿਆ ਕੇ ਉਹਨੂੰ ਹੀ ਵਿੱਚ ਬਾੜਤਾ, ਫਿਰ ਤਾਂ ਹੀ ਤਾਂ ਲੜਾਈਆਂ ਹੁੰਦੀਆਂ ਨੇ ਭਾਈ। ਨਾ ਫਿਰ ਤੈਂ ਕਿਹੜੇ ਮੂੰਹ ਨਾਲ ਕਹਿਤਾ ਵੀ ਡੰਗਰਾਂ ਨਾਲ ਲੱਗੀ ਰਹਿੰਦੀ ਆ, ਆ ਜਿਹੜੇ ਦੁੱਧ ਦੇ ਕੌਲੇ ਪੀਨੇ ਹੋਗੇ ਇਹ ਵੀ ਇਹਨਾਂ ਤੋਂ ਹੀ ਪੀਨੇ ਹੋਗੇ। ਇਹ ਭਰਜਾਈ ਮੈਂ ਕਿਹੜਾ ਦੁੱਧ ਪੀਨਾ, ਮੈਂ ਤਾਂ ਦੁੱਧ ਪੀਂਦੀ ਨਹੀਂ, ਮੇਰਾ ਤਾਂ ਕੋਲੇਸਟ੍ਰੋਲ ਬਣਦਾ, ਮੇਰਾ ਤਾਂ ਉਹੀ ਨਾਮ ਲੈ ਦੇਣੀ ਆ ਤੂੰ। ਤੂੰ ਤਾਂ
ਨਹੀਂ ਪੀਂਦਾ, ਆ ਤੇਰੀ ਵਾਲੀ ਜਿਹੜੀ ਮਲਾਈ ਤੋਂ ਬਿਨਾਂ ਪਰੌਂਠੇ ਨਹੀਂ ਖਾਂਦੇ, ਖਾ ਖਾ ਮਲਾਈ ਮਲਾਈ ਵਰਗੀ ਹੋਈ ਪਈ ਹੈਗੀ, ਆ ਮੇਰੇ ਵਰਗੀ ਦੇਖ ਲੈ, ਆ ਡੰਗਰਾਂ 'ਚ ਰਹਿ ਰਹਿ ਕੇ ਡੰਗਰਾਂ ਵਰਗੀ ਹੋਈ ਪਈ ਆ। ਇਹ ਭਰਜਾਈ ਨਾ ਤੂੰ ਖਾ ਲਿਆ ਕਰ ਭਾਈ ਮਲਾਈ, ਮੈਂ ਕਦੋਂ ਤੇਰੇ ਹੱਥ 'ਚ ਮਲਾਈ ਵਾਲਾ ਕੌਲਾ ਖੋਇਆ ਤੀ, ਤੂੰ ਖਾ ਲਿਆ ਕਰ। ਬੇ ਖਾਨੀ ਤਾਂ ਹੈਗੀ ਆ ਪਰ ਲੱਗਦਾ ਨਹੀਂ, ਆ ਇੰਨਾ ਵਾਲਾ ਰੰਗ ਚੜੀ ਜਾਂਦਾ, ਜਦੋਂ ਸਾਰਾ ਦਿਨ ਇਹਨਾਂ ਨਾਲ ਟੱਕਰਾਂ ਮਾਰੂੰਗੀ ਫਿਰ ਮੈਂ ਕਿੱਥੋਂ ਗੋਰੀ ਹੋ ਜੂੰ, ਸਾਰਾ ਦਿਨ ਧੁੱਪੇ ਫਿਰੀਆਂ ਨਹੀਂ ਪਾਥੀਆਂ ਪੱਥ ਦੀਆਂਗੀ। ਇਹ ਭਰਜਾਈ ਮੇਰੀ ਗੱਲ ਸੁਣ ਲਾ, ਇਹ ਮਹਾਂ ਤੂੰ ਐਂ ਨਾ ਕਹਿ ਦੇ ਕਿਤੇ ਵੀ ਹੈ ਦਿਓਰਤਾ ਜਦੋਂ ਦਾ ਇਹਦਾ ਵਿਆਹ ਹੋ ਗਿਆ ਵੀ ਆ ਤਾਂ ਆਪਦੀ ਬਹੂ ਦਾ ਗੁਲਾਮ ਬਣ ਕੇ ਖੜ ਗਿਆ, ਨਹੀਂ ਮੈਂ ਤਾਂ ਕਰਕੇ ਤੇਰੇ ਹੱਥ 'ਚ ਰੱਖ ਰਿਹਾ ਸਾਰਾ ਕੁਛ, ਆ ਵੀ ਉਹ ਤਾਂ ਰਸੋਈ 'ਚ ਨਾ ਵੜੇ, ਜਿਹੜਾ ਤੂੰ ਪਾ ਕੇ ਦਵੇਂ ਭਾਈ ਆਪਦੇ ਹੱਥ ਨਾਲ ਪਾ ਕੇ ਦਵੇਂ। ਬਸ ਬਸ ਰਹਿਣ ਦੇ, ਇਹ ਮਿੱਠੇ ਪੋਚੇ ਨਾ ਕਿਤੇ ਹੋਰ ਮਾਰੀ ਜਾ ਕੇ, ਮੈਨੂੰ ਸਭ ਪਤਾ ਵੀ ਤੂੰ ਕਿੱਥੇ ਗੱਲਾਂ ਕਰਦਾਂਗਾ, ਐਂ ਮਿੱਠੇ ਪੋਚੇ ਮਾਰ ਕੇ ਭਰਜਾਈ ਆਪੇ ਕੰਮ ਲੱਗੀ ਰਹੂ, ਮੇਰੇ ਵਾਲੀ ਨੂੰ ਤਾਂ ਕੰਮ ਕਰਨਾ ਹੀ ਨਾ ਪਵੇ। ਇਹ ਭਰਜਾਈ ਜੇ ਤੂੰ ਕੰਮ ਕਰ ਲੇਂਗੀ, ਤੂੰ ਕਿਹੜਾ ਦੱਸ ਤੇਰਾ ਜਾਪਾ ਚੱਲਦਾ ਗਾ ਜੇ ਕੰਮ ਦਾ ਪੂਰਾ ਕਰ ਲੇਂਗੀ, ਉਈ ਨਹੀਂ ਸਾਰਾ ਦਿਨ ਮਾੜੇ ਮੋਟੀ ਗੱਲ ਨੋਟ ਕਰਿਆ ਕਰ। ਦੇਖ ਲੈ ਦੇਖ ਲੈ ਕਿੱਥੇ ਗੱਲਾਂ ਕਰਦਾ ਗਾ, ਇੰਨਾ ਜਲਾਹਾਂ ਮਾਣਾ ਮਸਕਰੀਆਂ। ਇਹ ਚੱਲ ਕੋਈ ਨਾ ਭਰਜਾਈ, ਤੇਰੇ ਨਾਲ ਤਾਂ ਭਾਈ ਉਹ ਕੰਮ ਹੋ ਗਿਆ ਹੈ, ਤੂੰ ਜਿੱਤਿਆ ਮੈਂ ਹਾਰਿਆ। ਮੈਂ ਹੀ ਹਾਰ ਜਾਂਦੀ ਹਾਂ ਭਾਈ, ਮੈਂ ਤਾਂ ਪਹਿਲੀ ਹਾਰੀ ਪਈਆਂਗੀ, ਆ ਕੰਮਾਂ 'ਚ ਸਾਰਾ ਦਿਨ ਮੇਰਾ ਦਿਮਾਗ ਹੱਲਿਆ ਰਹਿੰਦਾ ਗਾ, ਕਿੱਧਰ ਜਾਵਾਂ ਕਿੱਧਰ ਨਹੀਂ। ਤੂੰ ਮੇਰੀ ਗੱਲ ਸੁਣ, ਤੂੰ ਉਹਨੂੰ ਵੀ ਕਹਿ ਦਿਆ ਕਰ ਵੀ ਜਿੱਦੇ ਘਰੇ ਹੁੰਦੀ ਹੈਗੀ ਉਹਦੇ ਤਾਂ ਕੰਮ ਕਰਾ ਦੇ ਨਾਲ। ਇਹ ਚੱਲ ਕੋਈ ਨਾ ਭਰਜਾਈ, ਕਹਿ ਦੂੰਗਾ ਜੇ ਮੈਂ ਕਹਿਣਾ ਤਾਂ ਉਹ ਮੇਰੇ ਕਾਲਜੇ 'ਤੇ ਚੜ ਜਾਂਦੀ ਆ, ਜੇ ਨਹੀਂ ਕਹਿੰਦਾ ਫਿਰ ਭਰਜਾਈ ਦੇਖ ਲਾ ਤੂੰ ਬਿਨਾਂ ਗੱਲ ਤੋਂ ਗੁੱਸੇ ਹੋ ਕੇ ਬਹਿ ਜਾਂਦੇ ਆ। ਚੱਲ ਮੇਰੀ ਗੱਲ ਸੁਣ ਲਾ, ਬਾਕੀ ਗੱਲਾਂ ਆਪਾਂ ਬਾਅਦ 'ਚ ਕਰਾਂਗੇ, ਉਹਨੂੰ ਮੜੀ ਜਿਹੀ ਰੋਟੀ ਪਾ ਕੇ ਦੇ ਦੇ, ਪਰ ਖਾ ਲੂਗੀ, ਮੈਨੂੰ ਤਾਂ ਐਂ ਤੇਰੀ ਚੌਧਰ ਜੀ ਰਹੇ ਘਰ 'ਚਾ, ਕੱਲ੍ਹ ਨੂੰ ਆਪਣੇ ਸਿਰ 'ਤੇ ਚੜ ਜੂਗੀ। ਤੂੰ ਪਾ ਕੇ ਫੜਾ ਦਿੰਦਾ, ਐਡੀ ਦੂਰ ਮੈਨੂੰ ਬੁਲਾਉਣ ਆਏਗਾ, ਉੱਥੇ ਰੋਟੀ ਬਣੀ ਪਈ ਤੀ, ਪਾ ਕੇ ਫੜਾ ਦਿੰਦਾ। ਇਹ ਮੈਂ ਭਰਜਾਈ ਕੋਈ ਹੋਰ ਕੰਮ ਦਿੰਦਾ ਦੇਖ ਲੂੰ, ਇਤਨੇ ਮੜੇ ਜਾ ਤੂੰ ਜਾ, ਭਰਜਾਈ ਮੇਰੀ ਐਂ ਤੂੰ ਤਾਂ ਬੜੀ ਸਿਆਣੀ ਹੈ। ਨਾ ਮੈਨੂੰ ਕੋਈ ਹੋਰ ਕੰਮ ਨਹੀਂ ਹੈਗਾ, ਆ ਗੋਹਾ ਕਰਿਆ ਪਿਆ ਆ ਚੱਕਣਾ ਹੈਗਾ, ਹੁਣ ਉਹਨੂੰ ਕਹਿ ਦੀ ਗੋਹਾ ਚੱਕ ਦੂਗੀ, ਮੈਂ ਰੋਟੀ ਪਾ ਕੇ ਫੜਾ ਦਿੰਦੀ ਹਾਂ, ਮੈਂ ਤਾਂ ਅੰਦਰ ਬੈਠੂ ਪੱਖਾ ਥੱਲੇ। ਤੂੰ ਰੋਟੀ ਪਾ ਕੇ ਦੇ ਦੇ, ਮੈਂ ਚੱਕ ਲੈਣਾ ਗੋਹਾ, ਜਾ ਵਗ ਜਾ। ਚੱਲ ਠੀਕ ਹੈ, ਤੇ ਤਾਂ ਉਸੇ ਦੀ ਪਗਾਉਣੀ ਹੈਗੀ, ਮੇਰੀ ਕਾਹਨੂੰ ਪੁੱਗਣ ਦੇਣੀ ਆ, ਅਸੀਂ ਛੋਟੇ ਹੋ ਗਏ ਤੁਸੀਂ ਵੱਡੇ ਹੋ ਗਏ। ਇਹ ਵਗ ਜਾ ਭਰਜਾਈ ਵਗ ਜਾ, ਨਾ ਬਈ ਮੱਗਰ ਦੇ ਤਾਂ ਨਹੀਂ ਹੱਥ 'ਚ ਰਹੀ ਇਹ ਜਨਾਨੀ, ਇਹਦਾ ਗੱਲੇ ਨਹੀਂ ਕਰਨ ਦਿੰਦੀ, ਜਦੋਂ ਇਹ ਮੈਨੂੰ ਨਹੀਂ ਗੱਲ ਕਰਨ ਦਿੰਦੀ ਮੱਗਰ ਨੂੰ ਕੀ ਸਮਝਦੀ ਹੋਊ ਇਹ। ਚੱਲ ਆ ਭੈਣ ਮਰਾ ਪਿਆ ਬਈ, ਉਹ ਮਰੇ ਰਿਕੋਰਡਨ ਲੈ, ਮੈਨੂੰ ਵੀ ਦਿਖਾ ਦੇ ਕੀ ਦੇਖਦੀ ਆ ਫੋਨ 'ਚ। ਅੱਛਾ ਮੇਰਾ ਵੀ ਜੀ ਲੱਗ ਜੂਗਾ, ਇੱਥੇ ਬਹਿ ਜਾਣੀ ਆ ਤੇਰੇ ਬਰਾਬਰ। ਬਹਿ ਜਾ ਦੀਦੀ, ਮੈਂ ਤਾਂ ਇਹ ਕਹਿੰਦੀ ਸੀ ਰੋਟੀ ਦੇ ਦਿੰਦੇ। ਨਾ ਮੇਰੀ ਗੱਲ ਸੁਣ, ਜਿੰਨੇ ਟਾਈਮ 'ਚ ਉਹਨੂੰ ਪੜਾ ਕੇ ਭੇਜਿਆ ਤੀ ਵੀ ਉਹਨੂੰ ਕਹਿਦੇ ਜਾ ਕੇ ਰੋਟੀ ਪਾ ਕੇ ਦੇ ਦੂਗੀ, ਆਪ ਨਹੀਂ ਚੱਕ ਕੇ ਖਾ ਸਕੀ, ਰੋਟੀ ਬਣੀ ਪਈ ਤੀ, ਪਾ ਕੇ ਵੀ ਨਹੀਂ ਖਾ ਸਕਦੀ ਹੈਗੀ, ਬਣਾਉਣਾ ਤਾਂ ਦੂਰ ਦੀ ਗੱਲ ਆ। ਨਾ ਮੇਰੀ ਗੱਲ ਸੁਣੋ, ਫਿਰ ਕੀ ਹੋ ਗਿਆ ਜੇ ਮੈਂ ਕਹਿਤਾ, ਸਾਰਾ ਦਿਨ ਤਾਂ ਮੈਂ ਥੱਕ ਜਾਂਦੀ ਹਾਂ। ਨਾ ਕਾਹਦੇ 'ਚ ਥੱਕ ਜਾਂਦੀ ਹੈਗੀ, ਆ ਸਿਲਾਈ ਸੈਂਟਰ 'ਚ ਅੱਜ ਤੂੰ ਗਈ ਨਹੀਂ ਹੈਗੀ, 2 ਘੰਟੇ ਤੂੰ ਉੱਥੇ ਜਾਂਦੀ ਹੈਗੀ, ਮੈਨੂੰ ਵੀ ਐਂ ਤੀ ਵੀ ਚੱਲ ਅੱਜ ਤੂੰ ਘਰੇ ਹੈਗੀ, ਮੇਰੇ ਨਾਲ ਹੱਥ ਵਟਾ ਦੇਗੀ, ਤੇ ਤਾਂ ਮਹਾਰਾਣੀ ਨੇ ਰੋਟੀ ਨੂੰ ਵੀ ਆਰਡਰ ਮਾਰਤਾ ਵੇ ਕੇ। ਮੇਰੀ ਗੱਲ ਸੁਣ ਦੀਦੀ, ਇੰਨੀਆਂ ਮੇਰੀਆਂ ਪੜ੍ਹੀਆਂ ਲਿਖੀਆਂ ਪਰ ਖੂਹ ਖਾਤੇ ਨੇ, ਜੇ ਹੁਣ ਮੈਂ ਘਰ ਦੇ ਕੰਮ ਹੀ ਕਰਨੇ ਆ। ਨਾ ਭਾਈ ਮੇਰੀ ਗੱਲ ਸੁਣ, ਤੈਂ ਗੋਹਾ ਕੂੜਾ ਕਰਿਆ ਮੈਂ ਤਾਂ ਕਰ ਨਹੀਂ ਸਕਦੀ, ਠੀਕ ਹੈ, ਮੈਨੂੰ ਤਾਂ ਐਲਰਜੀ ਹੈ। ਹੁਣ ਰਹੀ ਗੱਲ ਰੋਟੀ ਪਾਣੀ ਦੀ, ਮੇਰਾ ਕਿਹੜਾ ਜੀ ਨਹੀਂ ਕਰਦਾ ਮੈਂ ਆਪੇ ਚੱਕ ਕੇ ਖਾ ਲਾਂ, ਤੈਨੂੰ ਪਤਾ ਗੈਸ ਤੋਂ ਮੈਨੂੰ ਐਲਰਜੀ ਹੈ, ਧੂੜ ਮਿੱਟੀ ਤੋਂ ਮੈਨੂੰ ਐਲਰਜੀ ਹੈ, ਤੂੜੀ ਤੋਂ ਮੈਨੂੰ ਐਲਰਜੀ ਹੈ, ਮੈਨੂੰ ਤਾਂ ਹੁਣ ਦੱਸ ਮੈਂ ਕੀ ਕਰਾਂ ਵੀ, ਤੂੰ ਤਾਂ ਮੇਰੇ ਤੈਨੂੰ ਤਾਂ ਚੜ ਗਈ। ਮੇਰੀ ਗੱਲ ਸੁਣ ਲੈ, ਜੇ ਤੈਨੂੰ ਤਾਂ ਜਿਹੜੀ ਹੈਗੀ ਹੈ ਹੈਗੀ ਹੈ, ਜਿੱਦੇ ਮੈਨੂੰ ਐਲਰਜੀ ਹੋ ਗਈ ਨਾ ਫਿਰ ਸਾਰਾ ਟੱਬਰ ਪਛਤਾਉਂਗੇ ਬਹਿ ਕੇ, ਇਹ ਗੱਲ ਮੇਰੀ ਯਾਦ ਰੱਖੀ ਤੂੰ। ਕਾਣੂ ਪੈਣੇ ਕਾਣੂ ਹੋਵੇ, ਜਿਹਨੂੰ ਰੋਗ ਲੱਗਿਆ ਉਹਨੂੰ ਪੁੱਛ ਕੇ ਵੇਖ ਕਿੰਨਾ ਔਖਾ ਪੈਣਾ ਸਾਰਾ ਦਿਨ। ਹਾਂ ਮੈਂ ਤਾਂ ਦੁਖੀ ਕਰਨ ਵਾਲੀ ਦੀ ਗੱਲ ਕਰਦੀ ਹਾਂ ਜਿਹੜੀ ਤੁਸੀਂ ਮੈਨੂੰ ਕਰ ਰੱਖੀ ਹੈਗੀ, ਜਿਹੜਾ ਜੀ ਆਉਂਦਾ ਆਖੇ ਚਾਹ ਬਣਾ ਦੇ, ਜਿਹੜਾ ਜੀ ਕਹੂਗਾ ਰੋਟੀ ਬਣਾ ਦੇ, ਆਹ ਕਰਦੇ ਬਾਹ ਕਰਦੇ, ਨਾ ਕੁੜੇ ਮੇਰੇ 'ਚ ਜਾਨ ਨਹੀਂ ਹੈਗੀ, ਜਿਹੜੀ ਮੈਂ 5ਵੀਂ ਤੱਕ ਤਾਂ ਮੈਂ ਵੀ ਪੜ੍ਹੀ ਹੋਈ ਹਾਂ।
ਫਿਰ ਭੈਣੇ ਉਦੋਂ ਗੱਲ ਕਰਨ ਕੇ ਕਰਨੀ ਸੀ ਤੁਸੀਂ ਹੈ, ਉਦੋਂ ਗੱਲ ਤਾਂ ਖੋਲੀ ਨਹੀਂ ਹੈਗੀ, ਹੁਣ ਤੂੰ ਮੇਰੇ ਸਿਰ ਚੜ੍ਹਦੀ ਹੈ ਨਾ। ਇਹ ਜੀ ਤੂੰ ਸੁਣਦਾ ਨਹੀਂ, ਕਿੱਧਰ ਰਹਿ ਗਿਆ ਹੈ? ਮੈਂ ਤੈਨੂੰ ਕੀ ਕਿਹਾ ਸੀ? ਦੇਖ ਲੈ ਉਹਨੂੰ ਬੁਲਾ ਲੈ, ਹੁਣ ਉਹਨੂੰ ਹੋਰ ਪੜ੍ਹਾ ਦੀ, ਹੋਰ ਬੋਲੂਗਾ ਮੈਨੂੰ। ਕਰ ਲੈ ਕਲੇਸ਼ ਘਰ 'ਚ, ਇਹੀ ਕੰਮ ਆਉਂਦਾ ਬੈਠੀ ਨੂੰ, ਕੰਮ ਤਾਂ ਤੇਰੇ ਤੋਂ ਹੁੰਦਾ ਨਹੀਂ। ਨਾ ਮੈਂ ਭੈਣ ਤੈਨੂੰ ਕੀ ਕਿਹਾ, ਐਵੇਂ ਕਰੀ ਜਾਂਦੀ ਹੈ, ਸਿਰ ਚੜ੍ਹਦੀ ਤੁਰੀ ਆਉਂਦੀ ਹੈ, ਕਲੇਸ਼ ਕਰ ਲਾ ਕਲੇਸ਼ ਕਰ ਲਾ। ਜੇ ਤੈਨੂੰ ਰੋਟੀ ਦੇ ਕਹਿਣ ਆਹ ਕਹਿਤਾ ਵੀ ਪਾ ਕੇ ਦੇ, ਕਿੱਡੀ ਕੁ ਗੱਲ ਹੋ ਗਈ, ਕੋਈ ਪਹਾੜ ਹੋ ਗਿਆ। ਫਿਰ ਪਹਾੜ ਹੋ ਗਿਆ, ਤੂੰ ਪਾ ਕੇ ਖਾ ਲੈਂਦੀ, ਤੇਰੇ ਕੀ ਟੁੱਟੇ ਹੋਏ ਦੇ ਗੋਡੇ ਦੁਖਦੇ ਨੇ ਤੇਰੇ, ਵੀ ਤੁਰਿਆ ਨਹੀਂ ਜਾਂਦਾ ਤੇ। ਮੈਂ ਰਸੋਈ 'ਚ ਜਾਣਾ ਨਹੀਂ, ਮੈਂ ਤਾਂ ਗੈਸ ਚੜ੍ਹਦੀ ਹੈ, ਮੈਂ ਤਾਂ ਕਿਹਾ ਨਾ ਬੰਦ ਕਰਿਆ ਹੋਇਆ ਰਸੋਈ 'ਚ ਨਾ ਜਾਣ ਦਾ। ਜੇ ਤੈਨੂੰ ਦੱਸੀ ਜਾਣੀ ਹੈ ਫਿਰ ਉਹੀ ਗੱਲ, ਅਨਪੜ੍ਹ ਬੰਦਿਆਂ ਨੂੰ ਕਿੱਥੋਂ ਸਮਝ ਆਵੇ ਵੀ ਐਲਰਜੀ ਕੀ ਹੁੰਦੀ ਆ। ਅਨਪੜ੍ਹ ਨਹੀਂ ਹੈਗੀ, ਪੰਜ ਪੜ੍ਹੀ ਹੋਈਆਂ, ਇਹਨਾਂ ਤਾਂ ਮੈਨੂੰ ਵੀ ਪਤਾ ਹੈਗਾ। ਜੇ ਪੜ੍ਹੀ ਲਿਖੀ ਹੋਵੇ ਫਿਰ ਤੈਨੂੰ ਹਾਏ ਨਾ ਕਹੇ ਵੀ ਹਾਂ ਤੇਰੇ ਗੋਡੇ ਦੁਖਦੇ ਆ, ਫਲਾਣਾ ਹੁੰਦਾ। ਜੇ ਤੈਨੂੰ ਦੱਸ ਤਾਂ ਮੈਨੂੰ ਐਲਰਜੀ ਹੈ, ਐਲਰਜੀ ਹੈ। ਫਿਰ ਤਾਂ ਹੀ ਨਹੀਂ ਬੰਦਾ ਕੰਮ ਕਰ ਸਕਦਾ ਜੇ ਗੋਡੇ ਦੁਖਦੇ ਹੁਣ, ਤਾਂ ਹੀ ਨਹੀਂ ਪਾ ਕੇ ਖਾ ਸਕਦਾ ਚੱਕ ਕੇ। ਆ ਗਈ ਨਾ ਅਨਪੜ੍ਹਾਂ ਵਾਲੀ ਗੱਲ, ਹੁਣ ਮੰਨਦੀ ਆ ਵੀ ਤੂੰ ਅਨਪੜ੍ਹ ਹੈਗੀ? ਨਹੀਂ, ਰੋਟੀ ਪਾ ਕੇ ਖਾਣ 'ਚ ਕਿਹੜੀ ਐਲਰਜੀ ਹੋ ਗਈ ਤੈਨੂੰ? ਇਹਦੀ ਭੈਣੇ ਐਲਰਜੀ ਆ ਗੈਸ ਤੋਂ, ਤਾਂ ਨਹੀਂ ਰਸੋਈ 'ਚ ਵੜਦੀ। ਬਸ ਕਰੋ ਬਸ ਕਰੋ ਭਰਜਾਈ, ਮੈਂ ਤੈਨੂੰ ਰੋਟੀ ਪਾ ਕੇ ਦੇਣ ਨੂੰ ਕਹਿ ਦੀ, ਮੈਂ ਤੈਨੂੰ ਆਡਾ ਲਾਣ ਨੂੰ ਥੋੜੂ ਕਹਿ ਦੀ, ਕਰਤਾ ਨਾ ਉਹੀ ਕੰਮ। ਵੀ ਮੈਂ ਤੈਨੂੰ ਐਂ ਪੁੱਛਿਆ ਤੀ ਆ ਕੇ ਵੀ ਤੂੰ ਪਾ ਕੇ ਖਾ ਲੈਂਦੀ, ਭਾਈ ਰੋਟੀ ਬਣੀ ਪਈ ਤੇ ਮੈਂ ਉਧਰ ਕੰਮ ਕਰਦੀ ਤੀ, ਉਹ ਮੁੰਡਾ ਮੈਨੂੰ ਐਡੀ ਦੂਰ ਬੁਲਾਉਣ ਗਿਆ ਹੈਗਾ, ਹੋਰ ਕੀ ਮੈਂ ਤੇ ਡੰਗ ਮਾਰੀ। ਇਹ ਜੀ ਮੈਂ ਤਾਂ ਗੱਲ ਪੈ ਗਈ ਹੁਣ ਸਾਰੇ, ਮੈਨੂੰ ਕਹਿੰਦੀ ਆ ਕਿ ਤੈਨੂੰ ਕਾਹਦੀ ਐਲਰਜੀ, ਤੇਰੇ ਤਾਂ ਗੋਡੇ ਦੁਖਦੇ ਆ ਕੇ, ਮੇਰੇ ਗੋਡੇ ਕਾਹਦੇ ਦੁਖਣ, ਦੁਖਣ ਮੇਰੇ ਦੁਸ਼ਮਣਾਂ ਦੇ। ਨਾ ਮੇਰੀ ਗੱਲ ਸੁਣ, ਕਹਿੰਦੀ ਐਲਰਜੀ ਆ ਮੈਨੂੰ, ਉੱਥੇ ਕਿਹੜਾ ਗੈਸ ਚੱਲਣ ਲੱਗ ਰਿਹਾ, ਕਹਿੰਦੀ ਗੈਸ ਤੋਂ ਐਲਰਜੀ ਆ, ਪਾ ਕੇ ਤਾਂ ਖਾ ਸਕਦੀ ਗੈਸ ਤਾਂ ਬੰਦਾ ਹੋਣਾ। ਨਾਲੇ ਭਰਜਾਈ ਮੇਰੀ ਗੱਲ ਸੁਣ, ਤੈਨੂੰ ਮੈਂ ਰੋਟੀ ਪਾਉਣ ਨੂੰ ਕਹਿ ਦੀ, ਇਹ ਦੇਖ ਲੈ ਤੂੰ ਮੈਨੂੰ ਜਦੋਂ ਕੋਈ ਕੰਮ ਕਹਿਣੀ ਆ, ਮੈਂ ਕਦੇ ਜਵਾਬ ਦਿੱਤਾ, ਤੂੰ ਮਾੜੀ ਜਿਹੀ ਰੋਟੀ ਪਾ ਕੇ ਦੇਣ ਦੀ ਦੱਸ ਕੀ ਗੱਲ? ਜੇ ਤੂੰ ਇਹਨੂੰ ਪਹਿਲੀ ਸਮਝਾ ਦਿੰਦਾ ਵੀ ਭਰਜਾਈ ਉਧਰ ਕੰਮ ਕਰਨ ਲੱਗ ਰਹੀ ਹੈ, ਤੂੰ ਰੋਟੀ ਪਾ ਕੇ ਖਾ ਲੈ, ਜਾਂ ਤੂੰ ਪਾ ਕੇ ਫੜਾਉਂਦਾ, ਇੰਨਾ ਵੱਧਾ ਨਹੀਂ ਵੱਧਦਾ ਦੀ। ਇਹ ਭਰਜਾਈ ਮੇਰੀ ਉਮਰ ਤਾਂ ਸਾਰੀ ਸਮਝ ਨੂੰ ਸਮਝਾਉਣ ਚ ਰਹੇਗੀ। ਤੂੰ ਮੇਰੀ ਗੱਲ ਸੁਣ ਲੈ, ਇੱਕ ਗੱਲ ਖੋਲ ਕੇ, ਜੇ ਆਹੀ ਲੱਛਣ ਰਹਿਣਗੇ ਅਨਪੜ੍ਹ ਜਨਾਨੀ ਨਾਲ, ਮੈਂ ਤਾਂ ਕੋਈ ਨਹੀਂ ਰਹਿਣਾ ਆਂਦਾ, ਅੱਡ ਹੋ ਜਾ। ਹੋ ਜਾਂਦੇ ਅੱਡ, ਫਿਰ ਵੀ ਤਾਂ ਪਕਾ ਕੇ ਖਾਵੇਂਗੀ, ਫਿਰ ਤੇਰੀਆਂ ਲੜਕੀਆਂ ਕਿੱਧਰ ਜਾਣਗੀਆਂ? ਕੋਈ ਲੋੜ ਨਹੀਂ ਸਾਨੂੰ ਪਕਾ ਕੇ, ਫਿਰ ਤਾਂ ਤੈਨੂੰ ਇਹ ਪਕਾ ਕੇ ਖਵਾਊਗਾ, ਹੈਗਾ ਤਾਂ ਸਹੀ ਆ ਜੋਰੂ ਦਾ ਗੁਲਾਮ ਹੈਗਾ, ਜੋਰੂ ਦਾ ਗੁਲਾਮ। ਕੋਈ ਨਾ ਭਰਜਾਈ, ਤੂੰ ਇਹੋ ਜਿਹੀਆਂ ਗੱਲਾਂ ਕਾਹਨੂੰ ਕਹਿੰਦਾ ਨਹੀਂ, ਕਰਦੀ ਹੁੰਦੀ ਆ, ਹੈ ਦੇਖ ਲਾ ਐਂ ਤਾਂ ਬਾਈ ਵੀ ਤੇਰਾ ਗੁਲਾਮ ਆ, ਮੈਂ ਕਦੇ ਕਿਹਾ? ਹਾਂ ਉਹ ਤਾਂ ਮੈਨੂੰ ਪਾ ਕੇ ਫੜਾਉਂਦਾ ਨਾ ਪਰੌਂਠੇ, ਨਾਲੇ ਇਹਨੂੰ ਕਹਿ ਦਿੰਦਾ ਕਿ ਵੀ ਉਹਨੂੰ ਰੋਟੀ ਪਾ ਕੇ ਫੜਾ ਦੇ, ਮੈਂ ਤਾਂ ਆਪਦਾ ਕਰਦੀ ਆ ਖਾਨੀ ਆ, ਇਹਨੂੰ ਸਮਝਾ ਲੈ, ਜੇ ਸਮਝਾਇਆ ਜਾਂਦਾ ਨਹੀਂ ਮੈਂ ਖਬਰਾ ਕੋਈ ਨਹੀਂ। ਬਾਈ ਨੇ ਸਾਨੂੰ ਦੱਸਿਆ ਕਹਿੰਦਾ ਰਾਤ ਨੂੰ ਮੈਂ ਤਾਂ ਪੈਰਾਂ ਤੇ ਤੇਲ ਲਵਾ ਕੇ ਪੈਂਦੀ ਆ, ਮੈਂ ਤਾਂ ਕਦੇ ਨਹੀਂ ਕਿਹਾ ਇਹਨੂੰ, ਸਾਰਾ ਦਿਨ ਕੰਮ ਕਰਦੀ ਹੈਗੀ, ਥੱਕ ਜਾਂਦੀ ਆ ਮੈਂ, ਆ 2 ਦਿਨ ਕਰਕੇ ਦੇਖ ਮੱਝਾਂ ਦਾ, ਕਰਕੇ ਵੇਖ ਮੱਝਾਂ ਦਾ। ਤੂੰ ਐ ਕਰ, ਤੂੰ ਬਈ ਵਗ ਜਾ ਆਪਦਾ ਕੰਮ ਧੰਦੀ ਦੇਖ ਲੈ, ਤਾਂ ਰੋਟੀ ਆਪੇ ਪਾ ਕੇ ਖਾ ਲੂਗੀ। ਮੈਂ ਤੈਨੂੰ ਇੱਕ ਗੱਲ ਕਹੀ ਗਈ, ਸਮਝਾ ਲੈ, ਜੇ ਸਮਝਾਇਆ ਜਾਂਦਾ ਨਹੀਂ ਮੈਂ ਤਾਂ ਬੁਰਾ ਕੋਈ ਨਹੀਂ ਹੋਊਗਾ। ਮੈਨੂੰ ਤਾਂ ਪਹਿਲਾਂ ਹੀ ਇੰਨੀ ਭੁੱਖ ਲੱਗੀ ਸੀ, ਬੁਲਾ ਬੁਲਾ ਕੇ ਹੋਰ ਭੁੱਖ ਲਾਤੀ, ਮੈਨੂੰ ਰੋਟੀ ਦੇ ਦੋ। ਕੋਈ ਨਾ ਮੈਂ ਪਾ ਕੇ ਲਿਆ ਦੇਣਾ, ਭਾਈ ਤੂੰ ਤਾਂ ਹੋਰੇ ਦੇਖ ਲਾ, ਦੇਖ ਲਾ ਮੇਰੇ ਸਾਲੇ ਰੋਟੀ ਨੀ ਆ ਪਾ ਕੇ ਖਾ ਸਕਦੇ, ਆਡਾ ਲਾਣ ਨੂੰ ਕਹਿ ਗਿਆ ਜੋਰੂ ਦਾ ਗਲਾਮਾ, ਮੈਂ ਮਰਨੇ ਚ ਤਾਂ ਮੈਂ ਆ ਗਿਆ ਦੱਸਾ, ਬਾਲਾ ਮੱਚਦੀ ਹੈ ਜੀ ਆਪਣੇ ਤੇ। ਚੱਲ ਕੋਈ ਨਾ, ਮੈਂ ਰੋਟੀ ਲਾ ਕੇ ਮੈਂ ਲਿਆ ਦੇਣਾ ਆਪਣੋ, ਬਸ ਐ ਮੂੰਹ ਜਿਹਾ ਨਾ ਕਰਿਆ ਯਾਰ, ਮੇਰਾ ਕਸੂਰ ਹੀ ਹੋਣਾ। ਓਏ ਖੁੱਲ ਜਾ ਪ੍ਰਾਹੁਣਿਆ, ਹੁਣ ਤੂੰ ਕਿਉਂ ਜਿੱਦ ਕਰਕੇ ਬਹਿ ਗਿਆ, ਖੁੱਲੂਆ ਕਿੱਥੋਂ? ਮੇਰੇ ਸਾਲ ਨੂੰ ਹੱਥ ਲਾਏ ਨੂੰ ਤਾਂ 20 ਸਾਲ ਹੋ ਗਏ, ਕਿਹੜਾ ਕਦੇ ਗਰੀਸ ਕਰੀ ਆ? ਗਰੀਸ ਕਰਕੇ ਮੈਨੂੰ ਲੱਗਦਾ ਬੈਰਿੰਗ ਟੁੱਟਿਆ ਇਹ।
ਇਹਨਾਂ ਨਾਲ ਟੱਕਰਾਂ ਮਾਰੀ ਜਾਇਆ ਕਰ ਸਾਰਾ ਦਿਨ। ਆ ਮੈਂ ਸਾਰਾ ਦਿਨ ਗੋਹੇ 'ਚ ਫਿਰੀ ਜਾਂਦੀ ਹਾਂ, ਉੱਧਰੋਂ ਤੂੰ ਹਲ ਜੋੜਦਾ ਫਿਰੀ ਜਾਇਆ ਕਰ, ਹੋਰ ਕਿਹੜਾ ਕੋਈ ਕੰਮ ਰਹਿ ਗਿਆ? ਨਹੀਂ ਹੋਰ ਕੀ ਕੰਮ ਕਰਾਂਗੇ, ਹੁਣ ਜੱਜ ਦੀ ਨੌਕਰੀ ਤਾਂ ਮਿਲਣੋਂ ਰਹੀ ਨਹੀਂ, ਆਪਾਂ ਨੂੰ ਵੀ ਜੱਜ ਲੱਗ ਜਾਂਗੇ, ਹੋਰ ਕੀ ਕਰੀਏ ਦੱਸ ਮੈਨੂੰ। ਫਿਰ ਮਾੜਾ ਮੋਟਾ ਮੇਰੇ ਤੱਕ ਵੀ ਧਿਆਨ ਦੇ ਲਿਆ ਕਰ, ਸਾਰਾ ਦਿਨ ਇੰਨਾ 'ਚ ਹੀ ਫਿਰੀ ਜਾਇਆ ਕਰ, ਗੇੜਾ ਕਰਦਾ, ਕਦੇ ਖੇਤ ਵੱਗ ਗਿਆ, ਕੱਖ ਲਿਆ ਆ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ, ਕਦੇ ਮੇਰੀ ਵੀ ਜਾਤ ਪੁੱਛ ਲਿਆ ਕਰ। ਐਂ ਕਰਦਾ ਪੁੱਛਦਾ ਨਾ ਤਾਂ ਹੀ ਉਹ ਮੈਨੂੰ ਕੁਛ ਸਮਝਦੇ ਨਹੀਂ ਹੈਗੇ। ਨਹੀਂ ਤੈਨੂੰ ਕੀ ਕਹਿੰਦੀ ਆ ਵਿਚਾਰੀ ਜਵਾਖੜੀ ਉਹ, ਹੈਂ ਤੂੰ ਇੱਕ ਐਂ ਦੇਖ, ਤੂੰ ਪੜ੍ਹੀ ਹੋਈ ਆ 5, ਉਹ ਪੜ੍ਹੀ ਹੋਈ ਆ 12 ਉੱਤੋਂ ਸ਼ਹਿਰ ਦੀ, ਨਹੀਂ ਤੇਰੇ ਨਾਲ ਕੋਈ ਮੇਲ ਹੈਗਾ ਉਹਦਾ? 12 ਪੜ੍ਹੀ ਹੋਈ ਲੈ ਆਉਂਦਾ, ਪਹਿਲਾਂ ਨਹੀਂ ਦਿੰਦਾ ਸੀ ਤੈਨੂੰ ਵੀ ਮੈਂ 5 ਪੜ੍ਹੀ ਹੋਈ ਆ, ਹੁਣ ਤੂੰ ਮੈਨੂੰ ਸੁਣਾਈਆਂ ਕਰਨ ਲੱਗ ਗਿਆ। ਉਹ ਮੈਂ ਸੁਣਾਈਆਂ ਨਹੀਂ ਕਰਦਾ ਮੇਰੀ ਮਾਂ, ਮੈਂ ਤਾਂ ਇਹ ਗੱਲ ਕਹਿਣਾ ਤੈਨੂੰ ਵੀ ਉਹ ਪੜ੍ਹੀ ਲਿਖੀ ਆ, ਉਹਦੀ ਬੋਲ ਮਾੜਾ ਮੋਟਾ ਸਹਾਰਿਆ ਕਰ, ਉਹਦੀ ਇੱਜ਼ਤ ਕਰਿਆ ਕਰ। ਆਹੋ ਜੀ, ਗੱਡੀ ਨੂੰ ਦੇਖ ਕੇ ਤੇਰਾ ਵੀ ਪੈਰ ਭਾਰੀ ਹੋ ਗਿਆ, ਪਹਿਲਾਂ ਤਾਂ ਤੈਨੂੰ ਮੈਂ ਹੀ ਲੱਗਦੀ ਸੀ, ਹਾਏ ਮੇਰੀ ਹੇਮਾ ਮਾਲਣੀ, ਹਾਏ ਮੇਰੀ ਇੰਨੀ ਸੋਹਣੀ, ਹੁਣ ਤੈਨੂੰ ਮੈਂ ਬੁਰੀ ਲੱਗਣ ਲੱਗ ਗਈ, ਹੁਣ ਉਹ ਸੋਹਣੀ ਆ ਗਈ ਨਾ ਘਰ 'ਚ, ਉਹੀ ਚੰਗੀ ਲੱਗੂ ਸਾਰਿਆਂ ਨੂੰ, ਮੈਂ ਕਿੱਥੋਂ ਚੰਗੀ ਲੱਗੂੰਗੀ? ਇਹ ਨਵੀਂ ਨਵੀਂ ਆਈ ਨੂੰ ਕਹਿਣਾ ਪੈਂਦਾ ਵਿਆਹ ਵੇਲੇ ਕਹਿਣਾ ਪੈਂਦਾ, ਹੁਣ ਤਾਂ ਤੈਨੂੰ ਬੁੜੀ ਕਹਿਣ ਨੂੰ ਰੂਹ ਨਹੀਂ ਕਰਦੀ। ਫਿਰ ਨਾ ਕਹਿ ਨਾ ਬੁਲਾਇਆ ਕਰ, ਉਸ ਦੀਆਂ ਪੱਕੀਆਂ ਖਾ ਲਿਆ ਕਰ ਚੰਗਾ। ਨਹੀਂ ਘੱਟੋ ਘੱਟ ਵੱਡੀਆਂ ਤੂੰ ਉਹ ਜਵਾਕਾਂ ਤੋਂ ਸਿੱਖ ਲਾ, ਨਹੀਂ ਦੇਖੀ ਕਿਵੇਂ ਮੈਂ ਨਾ ਤੇ ਤੋਤੇ ਵਾਂਗੂ ਲੱਗ ਰਹੇ ਨੇ ਕਰਨ, ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾਉਣ, ਸਿੱਖ ਲਾ ਉਹਨਾਂ ਤੋਂ ਕੁਛ। ਆਹੋ ਉਸੇ ਤੋਂ ਹੀ ਸਿੱਖਦੀ ਆ ਮੈਂ, ਸਾਰਾ ਦਿਨ ਬੈੱਡਾਂ ਤੋਂ ਪੈਰ ਨਹੀਂ ਥੱਲੇ ਤਾਰਦੀ ਹੈਗੀ, ਕੋਈ ਨਾ ਫਿਰ ਉਸੇ ਤੋਂ ਹੀ ਲੈ ਲਿਓ ਚੰਗਾ, ਪਰੌਂਠੇ ਪਰੌਂਠੇ ਤਾਂ ਮੈਂ ਹੀ ਲਾਉਣੀ ਹੈਗੀ, ਉਹ ਤਾਂ ਮੰਜੇ 'ਤੇ ਬੈਠੀ ਭਾਲਦੀ ਆ। ਨਾ ਨਾ ਕਿਹੜੀਆਂ ਪੂਰੀਆਂ ਖਵਾਨੀਆਂ ਮੈਨੂੰ, ਕੋਈ ਨਾ ਲੈ ਲੂੰਗਾ ਤੋਂ, ਤੂੰ ਨਾ ਹੋਰ ਕੰਮ ਕਰ ਲੈ, ਹਜੇ ਕੰਮ ਬਹੁਤ ਪਏ ਨੇ ਕਰਨ ਵਾਲੇ, ਕੱਪੜਿਆਂ ਦਾ ਢੇਰ ਲੱਗਿਆ ਪਿਆ। ਉਹ ਤਾਂ ਮੈਂ ਕਰੂੰਗੀ, ਉਹ ਤੂੰ ਕੀ ਕਹਿਣਾਗਾ ਮੈਨੂੰ, ਕੋਈ ਹੋਰ ਕਰਦਾ ਕੰਮ ਆ ਕੇ, ਤੁਸੀਂ ਪੂਜ ਲਿਆ ਕਰੋ ਉਹਨੂੰ, ਬਹਿ ਕੇ ਦੋਏ ਜਾਣੇ ਚੰਗਾ, ਉਧਰੋਂ ਉਹ ਨਹੀਂ ਵਾਰੀ ਆਉਣ ਦਿੰਦਾ ਕੱਲ ਨੂੰ, ਉਹ ਨਹੀਂ ਕਹਿਣ ਦਿੰਦਾ, ਉਧਰੋਂ ਤੂੰ ਨਹੀਂ ਕਹਿਣ ਦਿੰਦਾ ਹੈਗਾ। ਨਹੀਂ ਤੇਰੀ ਮਾਂ ਵਰਗਾ ਤਾਂ ਆਹ ਟਾਇਰ ਹੋ ਰਿਹਾ, ਉੱਤੋਂ ਆ ਕੇ ਤੂੰ ਤਪਾਉਣ ਲੱਗ ਗਈ, ਨਾ ਤਾਂ ਭਣੋਈਆ ਕੋਈ ਡੱਟ ਖੁੱਲਦਾ, ਉੱਤੋਂ ਜਾਨ ਖਾਣ ਤੂੰ ਲੱਗ ਗਈ, ਕਰ ਲੈ ਕੰਮ, ਵਗ ਜਾ ਮੇਰੀ ਮਾਂ, ਬਖਸ਼ ਦੇ ਮੈਨੂੰ। ਹਾਂ ਇਹੀ ਕੁਛ ਆਉਂਦਾ ਦੋਨੇ ਭਾਈਆਂ ਨੂੰ, ਮੇਰੀ ਨਾ ਸੁਣਿਓ ਕੋਈ ਵੀ, ਮੇਰੀ ਤਾਂ ਜੂਨੀ ਮਾੜੀ ਕਰ ਗਈ ਜਿੱਦੇ ਦੀ ਆਹ ਆਈ ਹੈਗੀ, ਕੋਈ ਨਹੀਂ ਮੇਰੇ ਕਣੀ ਦੇਖਦਾ ਵੀ ਹਾਂ ਇਹਦੀ ਹਾਲਤ ਕੀ ਹੋਈ ਰਹਿੰਦੀ ਹੈ, ਸਾਰਾ ਦਿਨ ਕੰਮ ਕਰੀ ਜਾਓ, ਸਾਰਾ ਦਿਨ ਮਰੀ ਜਾਓ, ਕੋਈ ਨਹੀਂ ਗੁਣ ਜਾਣਦਾ, ਜਿੱਦੇ ਮੈਂ ਅੰਦਰ ਵੜ ਕੇ ਬਹਿਗੀ ਨਾ ਚੁੱਲ੍ਹੇ ਕਣੀ ਮੂੰਹ ਕਰ ਕਰ ਝੱਕੋਗੇ, ਕੋਈ ਨਾ ਫਿਰ ਉਹਦੇ ਵਾਲੇ ਪਰੌਂਠੇ ਖਾਇਓ ਚੰਗਾ। ਨਹੀਂ ਜੇ ਅੰਦਰ ਵੜ ਕੇ ਬਹਿਗੀ ਅੱਧੀ ਤਾਂ ਫਿਰ ਵੀ ਦਿਖੀ ਜਾਏਗੀ, ਆਈ ਆ ਵੱਡੀ ਹੇਮਾ ਮਾਲੀ ਇਹ, ਮੇਰੇ ਸਾਲੀ ਦੀ ਫੋਟੋ ਵਾਲਾ ਕੈਮਰਾ ਲੈ ਲੈਣਾ ਸਾਰਾ ਦਿਨ ਆਲੇ ਦੁਆਲੇ, ਤੇਰੀ ਫਰੀ ਜਾਇਆ ਕਰੂੰਗਾ, ਨਹੀਂ ਤੇਰੀ ਫੋਟੋਆਂ ਖਿੱਚੀ ਜਾਇਆ ਕਰੂੰਗਾ, ਗੱਲਾਂ ਮਾਰਦੀ ਆ ਵੱਡੀਆਂ, ਉੱਤੋਂ ਇਹ ਨਹੀਂ ਰਾਹ ਦਿੰਦੀ ਆ ਕੇ ਹੋਰੇ ਜੱਪ ਪਾਤਾ। ਇਹ ਤੂੰ ਹੀ ਨਾ ਮਾੜੀ ਮੋਟੀ ਗੱਲ 'ਤੇ ਦਿਲ 'ਤੇ ਲਾਇਆ ਕਰ, ਹੈਂ ਲੈ ਤੂੰ ਰੋਟੀ ਖਾ, ਹੈ ਉਹ ਕਹਿ ਨਹੀਂ ਕਰਦੇ, ਕਹਿੰਦਾ ਖਾਣ ਤੱਕ ਖਿਆਲ ਰੱਖੇ, ਕਹਿੰਦਾ ਹਿੜਕਾਂ ਹੀ ਉਹਨੂੰ, ਆਪਾਂ ਨੇ ਕੀ ਲੈਣਾ, ਤੂੰ ਆਪਦਾ ਖਾਇਆ ਪੀਆ ਕਰ, ਊਂ ਨਾ ਮਾੜੀ ਮੋਟੀ ਗੱਲ ਦੀ ਟੈਨਸ਼ਨ ਲਿਆ ਕਰ, ਊਂ ਲੜਨ ਬਹਿ ਜਾਣੀ ਹੈ। ਲੜਾ ਨਾ ਤਾਂ ਹੋਰ ਕੀ ਕਰਾਂ ਜੀ, ਭੈਣ ਉੱਤੇ ਆ ਕੇ ਇੱਥੇ ਬੋਲਣ ਲੱਗ ਗਈ, ਇੰਨਾ ਬੋਲੀ ਇੰਨਾ ਬੋਲੀ। ਇਹ ਚੱਲ ਕੋਈ ਨਾ, ਇਹ ਤਾਂ ਤੈਨੂੰ ਪਤਾ ਲੜਨ ਜੋਗਰੀ ਆ ਵਿਚਾਰੀ, ਹੋਰ ਇਹਨੂੰ ਕੰਮ ਅਕਲ ਦੀ ਗੱਲ ਤਾਂ ਇਹਨੂੰ ਆਉਂਦੀ ਨਹੀਂ ਹੈਗੀ, ਤੂੰ ਪੜ੍ਹੀ ਲਿਖੀ ਆ ਮਾੜੀ ਮੋਟੀ ਸਿਆਣੀ ਆ, ਤੂੰ ਚੁੱਪ ਕਰ ਜਾ ਕਰ। ਹੁਣ ਇਹ 'ਚ ਮੇਰਾ ਕੀ ਕਸੂਰ ਹੈ, ਮੈਨੂੰ ਜੇ ਕਿਸ ਚੀਜ਼ ਤੋਂ ਐਲਰਜੀ ਮੈਂ ਤਾਂ ਹੀ ਨਹੀਂ ਕਰਦੀ ਕੰਮ, ਹੁਣ ਤੂੰ ਭਾਈ ਆਉਣ ਸਾਰ ਲੱਗ ਗਈ, ਤੈਨੂੰ ਉਹ ਜਿਹਾ ਹੁਣ ਮੰਨੀ ਜਾਂਦੇ ਆ, ਹੁਣ ਤੈਨੂੰ ਤਾਂ ਕਰਨਾ ਹੀ ਪਊਗਾ ਜੋ ਤੂੰ ਕਰਦੀ ਹੈ ਸ਼ੁਰੂ ਤੋਂ। ਇਹ ਮੇਰੀ ਗੱਲ ਸੁਣਾ, ਉਹੀ ਗੱਲ ਤਾਂ ਫਿਰ ਆ ਗਈ ਨਾ, ਨਹੀਂ ਤੇਰੇ 'ਤੇ ਉਹ 'ਚ ਫਰਕ ਕੀ ਰਹਿ ਜੂਗਾ, ਜਦੋਂ ਮੈਂ ਤੈਨੂੰ ਕਿਹਾ ਤੂੰ ਆਪਦਾ ਖਾਇਆ ਪੀਆ ਕਰ, ਆਪਦਾ ਸਿਹਤ ਕਣੀ ਧਿਆਨ ਰੱਖਿਆ ਕਰ, ਉਹਦੇ ਨਾਲ ਤਾਂ ਜਿੰਨਾ ਮਰਜ਼ੀ ਲੜਦਾ, ਲੜਨ 'ਚ ਥੋੜੂ ਉਹਦੇ ਨਾਲ ਕੋਈ ਆ ਸਕਦਾ, ਉਹਦਾ ਬੰਦਾ ਦਮ ਕੱਢਦਾ ਨਹੀਂ ਲੜਨ 'ਚ ਤਾਂ, ਤੂੰ ਰੋਟੀ ਖਾ ਲੈ। ਹਾਏ ਹਾਏ ਹਾਏ, ਦੇਖ ਲੈ ਕਿਵੇਂ ਸ਼ਰਮ ਲਾਹੀ ਹੈਗੀ। ਇਹ ਸ਼ਰਮ ਨੂੰ ਭਰਜਾਈ ਅਸੀਂ ਉਰੇ ਦੱਸ ਕੇ ਹੈ ਨੰਗੇ ਬੈਠੇ ਹਾਂ, ਆ ਕੀ ਚੱਜ ਕਰਦੇ ਹੋਗੇ, ਇਹ ਕੀ ਲੱਛਣ ਬੜੇ ਨੇਗੇ ਤੁਸੀਂ ਨੇ, ਮੈਨੂੰ ਸ਼ਰਮ ਆਉਂਦੀ ਹੈ, ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ। ਰੋਟੀ ਤਾਂ ਖਾਣੀ ਆ ਹੁਣ, ਨਾਲੇ ਕਿ ਰੋਟੀ ਖਾ ਲਓ, ਨਾਲੇ ਕਿ ਹਾਂ ਹਾਂ ਤੁਸੀਂ ਕਿਉਂ ਖਾਂਦੇ ਹੋ, ਨਾ ਮੂੰਹ 'ਚ ਬੁਰਕੀਆਂ ਪਾਉਣ ਵਾਲੇ ਕਿਹੜੇ ਲੱਛਣ ਬੜੇ ਨੇ, ਇਹ ਸ਼ਰਮ ਨਹੀਂ ਆਉਂਦੀ ਹੈਗੀ, ਅੰਦਰ ਬਹਿ ਜਾਓ ਜੇ ਇਹ ਲੱਛਣ ਕਰਨੇ ਨੇਗੇ, ਐਂ ਤਾਂ ਸ਼ਰਮ ਕਰ ਲਿਆ ਕਰੋ ਵੀ ਮੈਂ, ਤੈਨੂੰ ਨਹੀਂ ਦਿਖਦਾ ਮੇਰਾ ਜੇਠ ਬੈਠਾ ਸਾਹਮਣੇ? ਕਮਾਲ ਹੋ ਗਈ ਭੈਣੇ, ਮੈਨੂੰ ਇੱਕ ਚੀਜ਼ ਦੱਸ, ਆਹੀ ਫਰਕ ਹੈ ਪੜ੍ਹੇ ਲਿਖੇ ਅਤੇ ਅਨਪੜ੍ਹ 'ਚ,
ਤੇਰੀ ਸੋਚ ਰਹਿ ਗਈ ਨਾ ਉੱਥੇ ਥੱਲੇ ਜਮੀ ਥੱਲੇ। ਮੇਰੀ ਗੱਲ ਸੁਣ ਲੈ, ਕੰਨ ਖੋਲ ਕੇ ਮੈਨੂੰ ਅਨਪੜ੍ਹ ਨਾ ਕਿਹਾ ਕਰ। ਪੰਜ ਪੜ੍ਹੀ ਹੋਈ ਹੈਗੀ, ਫਿਰ ਕੀ ਹੋਇਆ ਜੇ ਮੈਥੋਂ ਤੂੰ 7 ਜਮਾਤਾਂ ਵੱਧ ਪੜ੍ਹੀ ਹੋਈ ਹੈਗੀ। ਮੇਰੀ ਗੱਲ ਸੁਣੋ, ਜੇ ਆਪਾਂ ਪਿਆਰ ਨਹੀਂ ਕਰਾਂਗੇ, ਇੱਕ ਮਿੰਟ, ਮੇਰੇ ਘਰ ਵਾਲਾ ਮੇਰੇ ਭਾਵੇਂ ਮੂੰਹ ਚ ਬੁਰਕੀਆਂ ਪਾਵੇ, ਭਾਵੇਂ ਮੈਂ ਇਹਦੇ ਮੂੰਹ ਚ ਬੁਰਕੀਆਂ ਪਾਵਾਂ, ਇਹ ਚ ਸੰਗ ਵਾਲੀ ਕੀ ਗੱਲ ਹੈ? ਜੇ ਇੱਕ ਬੁਰਕੀ ਮੈਂ ਪਾਤੀ ਦੱਸ ਕੀ ਘਟ ਗਿਆ? ਇਹ ਮੱਗਰ ਬਾਈ ਵੀ ਤਾਂ ਤੇਰੇ ਪਾਉਂਦੀ ਹੋਣਾ ਮਣੀ ਮੋਟੀ ਬੁਰਕੀ, ਹੁਣ ਜੇ ਨਹੀਂ ਪਾਉਂਦਾ ਭਾਈ ਉਹਦੀ ਗਲਤੀ ਆ, ਮੈਂ ਕਹਿ ਕੇ ਪਵਾ ਦਵਾਂ? ਲੈ ਹਾਲੇ ਮੈਂ ਤੇਰੇ ਸਾਹਮਣੇ ਮੂੰਹ ਚ ਬੁਰਕੀ ਪਾਉਂਦੀ। ਹਾਏ ਹਾਏ ਹਾਏ, ਮੈਨੂੰ ਸ਼ਰਮ ਆਉਂਦੀ ਆ ਪਰ ਇਹਨੂੰ ਸ਼ਰਮ ਨਹੀਂ ਆਉਂਦੀ। ਆ ਮੇਰੇ ਵਾਲੇ ਨੂੰ ਵੀ ਨਾ ਫੰਗ ਲੱਗੇ ਪਏ ਨੇ ਸੋਨੂੰ ਦੇਖ ਦੇਖ ਕੇ। ਭੈਣੇ ਜੇ ਸੰਗ ਆਉਂਦੀ ਆ ਨਾ ਤੂੰ ਘੁੰਡ ਕੱਢ ਲਾ, ਸਾਨੂੰ ਤਾਂ ਜਮਾ ਨਹੀਂ ਆਉਂਦੀ। ਇਹਨੂੰ ਹੈਪੀ ਕਪਲ ਕਹਿੰਦੇ ਆ। ਨਾਲੇ ਆ ਕੀ ਗੱਲਾਂ ਕਰਦੇ ਹੋ ਨਾ, ਆਹ ਪਿਆਰ ਪਿਆਰ ਪੂਰ ਵਾਲੀਆਂ ਕੀ ਗੱਲਾਂ ਕਰਦੀਆਂ ਤੂੰ? ਮੈਂ ਤੁਹਾਨੂੰ ਇਹੀ ਕਿਹਾ ਵੀ ਤੁਸੀਂ ਅੰਦਰ ਬਹਿ ਜਾਓ ਭਾਈ, ਕੋਈ ਹੋਰ ਸਿਆਣਾ ਬੰਦਾ ਆ ਜਾਂਦਾ ਹੈਗਾ ਪਿੰਡ ਦਾ, ਬੁਰਾ ਲੱਗਦਾ ਹੈਗਾ, ਅਗਲਾ ਸ਼ਰਮ ਮੰਨ ਜਾਂਦਾ। ਜੇਠ ਜੀ ਇੱਥੇ ਬਹਿ ਜਾਓ। ਦਾਲ ਚ ਕਹਿੰਦੀਆਂ ਮਿਰਚਾਂ ਪਾਈਆਂ, ਹੁਣ ਕੀ ਚੱਕਰ ਹੋ ਗਿਆ ਨਾ? ਤੂੰ ਕਿਵੇਂ ਬਰਾਬਰ ਬਹਿ ਗਿਆ? ਖੜ ਜਾ ਇੱਥੇ। ਮੈਨੂੰ ਮੂੰਹ ਚ ਬੁਰਕੀਆਂ ਪਾਉਣ ਲੱਗ ਗਏ, 2 ਬੁਰਕੀਆਂ ਇਹਨਾਂ ਨੇ ਮੇਰੇ ਮੂੰਹ ਚ ਪਾਤੀਆਂ, 1 ਬੁਰਕੀ ਮੈਂ ਇਹਨਾਂ ਦੇ ਮੂੰਹ ਚ ਪਾਤੀ। ਕਿੱਡੀ ਕ ਗੱਲ ਹੋ ਗਈ ਜੇ ਹੁਣ ਮੈਂ ਤੁਹਾਨੂੰ ਬੁਰਕੀ ਕਮਾਉਣ ਲੱਗ ਜਾ, ਮੋਹ ਪਿਆਰ ਦੀ ਗੱਲ ਹੀ ਹੈ। ਲੈ ਤਾਂ ਬਹੁਤ ਚੰਗੀ ਗੱਲ ਆ, ਬੁਰਕੀ ਬੁਰਕੀ ਨਾਲੇ ਭਾਈ ਪਿਆਰ ਵੱਧਦਾ ਹੁੰਦਾ। ਲੈ ਭੈਣ ਆ ਕੇ ਲੜਨ ਲੱਗ ਗਈ ਕਿ ਹਾਂ ਹਾਂ ਤੁਸੀਂ ਸ਼ਰਮ ਨਹੀਂ ਕਰਦੇ, ਤੁਸੀਂ ਬਸ਼ਰਮ ਹੋਏ ਬੈਠੇ ਹੋ, ਤੁਸੀਂ ਅੰਦਰ ਬੈਠ ਕੇ ਖਾਓ, ਤੇਰਾ ਜੇਠ ਕੀ ਸੋਚੂ? ਜੇਠ ਜੀ ਤੁਸੀਂ ਕੀ ਸੋਚੋਗੇ? ਮੈਂ ਤਾਂ ਕਹਿੰਦਾ ਵੀ ਪਿਆਰ ਵੱਧਦਾ ਭਾਈ, ਮੈਂ ਤਾਂ ਚੰਗੀ ਸੋਚਦਾ ਵੀ ਹਰੇਕ ਘਰ ਵਾਲਾ ਘਰ ਵਾਲੀ ਨੂੰ ਐਂ ਕਰਨਾ ਚਾਹੀਦਾ। ਆ ਫਿਰ ਪ੍ਰਜਾਈ ਤੋਂ ਅੱਡਾ ਲਾ ਕੇ ਇੱਧਰ ਸਮਝਾਓ, ਸ਼ਰਮ ਕਰ ਲੈ, ਸ਼ਰਮ ਦੇਖ ਲੈ ਤੇਰੀ ਤੀਵੀਂ ਉਹਨੂੰ ਕਿਵੇਂ ਦੱਸਣ ਲੱਗ ਰਹੀ ਹੈਗੀ ਅਸੀਂ ਬੁਰਕੀਆਂ ਪਾਉਂਦੇ ਆ ਮੂੰਹ ਚੋਂ ਗੱਡਾ। ਇਹ ਸਹੀ ਕਹਿੰਦੀ ਆ ਵੀ ਪਿੰਡਾਂ 'ਚ ਨਹੀਂ ਇਹ ਕੰਮ ਚੱਲਦਾ ਹੈਗਾ, ਪਿੰਡਾਂ 'ਚ ਤਾਂ ਦੇਖੂ ਬੁਰਾ ਇਹ। ਮੈਂ ਤੁਹਾਨੂੰ ਗੱਲ ਦੱਸਾਂ, ਉਹ ਮੇਰੀ ਗੱਲ ਸੁਣ ਭਰਜਾਈ, ਹੈ ਮਾੜੀ ਮੋਟੀ ਗੱਲ ਦਾ ਬਤਾਂਗੜ ਬਣਾ ਕੇ ਖੜ ਜਾਣੀਆਂ ਹੈ, ਜਿਵੇਂ ਤੂੰ ਮੇਰੀ ਵੱਡੀ ਭਰਜਾਈਆਂ ਹੈ, ਮਾਵਾਂ ਸਮਾਨ ਹੁੰਦੀਆਂ, ਮੈਂ ਤੈਨੂੰ ਸਮਝਦਾ ਕਿ ਨਾ? ਨਾਲੇ ਉਹ ਜੇ ਜੇਠ ਲੱਗਦਾ ਇਹ ਉਹਦੇ ਜਵਾਕਾਂ ਵਰਗੀ ਆ, ਤੂੰ ਹਰੇਕ ਗੱਲ ਨੂੰ ਟੇਢੇ ਲੋਟ ਨਾ ਲਿਆ ਕਰ। ਵੀ ਮੈਂ ਤਾਂ ਇਹ ਕਹਿੰਦੀ ਹਾਂ ਕਿ ਤੈਨੂੰ ਪਤਾ ਵੀ ਆਪਣੇ ਪਿੰਡ 'ਚ ਬੁੜੀਆਂ ਉਹਦੀ ਆ ਜਾਂਦੀਆਂ ਨੇਗੀਆਂ, ਵੀ ਮਾੜਾ ਮੋਟਾ ਅੰਦਰ ਬਹਿ ਕੇ ਆ ਚੋਲ ਮੋਲ ਜੇ ਕਰ ਲਿਆ ਕਰੋ ਜਿਹੜੇ ਕੰਮ ਹੁੰਦੇ ਨੇ। ਸੌਣ ਲੱਗੇ ਤੂੰ ਵੀ ਥੱਲੇ ਲੱਗਿਆ ਹੋਈ ਬੰਦਾ, ਦੇਖ ਲੈ ਕਿਵੇਂ ਚਮ ਚਿੜਕ ਜੀ ਬਣਾਇਆ ਬੈਠਾ, ਉਹ ਤੂੰ ਮਾੜਾ ਮੋਟਾ ਦਬਕਾ ਰੱਖਿਆ ਕਰ। ਜੇਠ ਜੀ ਦਬਕੇ ਨੂੰ ਹੁਣ ਮੈਂ ਕਿਹਦੇ ਡਾਂਗ ਮਾਰਾਂ? ਮੈਨੂੰ ਰਸਤਾ ਦੇ, ਨਾ ਉਹ ਡੰਡਾ ਚੱਕ ਲੈ ਮੇਰੇ ਤੇ, ਸਾਰਾ ਕੰਮ ਕਰਕੇ ਤੁਸੀਂ ਮੇਰੇ ਛੱਤਰ ਪਾਉਣ ਨੂੰ ਤਿਆਰ ਰਹੇ ਨਹੀਂ ਹੋਗੇ, ਆਪ ਦੇਖ ਲੈ ਦੋਈ ਜੀ ਕਬੂਤਰੇ ਚੜੇ ਬੈਠੇ ਨੇ, ਉਹ ਦੇਖ ਲੈ ਚਾਬੀਆਂ ਬੰਨੇ ਚੱਕੀ ਬੈਠਾ। ਆ ਬੰਨੇ ਹੱਥ ਆ, ਮੈਥੋਂ ਨਹੀਂ ਲੜਿਆ ਜਾਂਦਾ, ਮੈਂ ਤਾਂ ਕੋਈ ਹੋਰ ਕੰਮ ਧੰਦਾ ਦੇਖਦਾ। 1 ਬੁਰਕੀ ਰੋਟੀ ਦੀ ਖਾਧੀ ਦੀ, ਉਹ ਵੀ ਖਾਣੀ ਦੁੱਬਰ ਦਾ ਨਾ, ਫਿਰ ਆਪ ਖਾ ਲੈਂਦਾ, ਉਹਦੇ ਵਿੱਚ ਬੁਰਕੀਆਂ ਤਾਂ ਆਪੇ ਪੈ ਜਾਣਗੀਆਂ, ਲੱਗਿਆ ਤਾਂ ਉਹਦੇ ਮੂੰਹ 'ਚ ਬੁਰਕੀਆਂ ਪਾਉਣਾ। ਉਹ ਹੁਣ ਲੜਾਈ ਦਾ ਹੱਲ ਤਾਂ ਦੱਸ ਦਿਓ। ਮੈਂ ਤਾਂ ਕਹਿੰਦਾ ਜੱਸ ਆਪਾਂ ਤਾਂ ਨਾ ਖੇਤੀ ਅੱਡ ਕਰ ਲੈਂਦੇ ਹਾਂ। ਮੈਂ ਤਾਂ ਆਪ ਕਹਿੰਦੀ ਜੇਠ ਜੀ ਅੱਡ ਹੋ ਜਾਓ, ਮੈਂ ਤਾਂ ਪੱਕੀ ਪਈਆਂ, ਹੋ ਜਾਓ ਅੱਡ, ਫਿਰ ਪਤਾ ਲੱਗ ਜੂ ਕਿਹੜੀਆਂ ਐਲਰਜੀਆਂ ਹੁੰਦੀਆਂ ਨੇ, ਫਿਰ ਉਹ ਵੀ ਸੈੱਟ ਹੋ ਜਾਣਗੀਆਂ। ਐਂ ਵੀ ਸੋਚਣਾ ਮੈਂ ਤਾਂ ਦੇਖ ਵੀ ਖੇਤੀ ਨਾ ਅੱਡ ਕਰੋ, ਵੀ ਚਲੋ ਆਪਾਂ ਇਕੱਲੀ ਰੋਟੀ ਅੱਡ ਕਰ ਲੈਂਦੇ ਹਾਂ। ਨਾ ਫਿਰ ਜਦੋਂ ਰੋਟੀ ਅੱਡ ਕਰਨੀ ਹੈ ਫਿਰ ਸਾਰਾ ਕੁਝ ਹੀ ਅੱਡ ਕਰ ਲਓ, ਆਪਾਂ ਕੰਧ ਕੱਢ ਲਾਂਗੇ ਘਰ 'ਚ। ਉਹਨੇ ਮੇਰੇ ਕਹਿਣ ਦਾ ਭਾਵ ਇਹ ਹੈ ਗੱਲ ਵੀ 4 ਕਿਲੋ ਨੇ, ਹੁਣ ਫਿਰ 2-2 ਵੰਡ ਕੇ ਕਰਾਂਗੇ ਬੀਜੀ। ਮੇਰੀ ਗੱਲ ਸੁਣੋ ਜੇਠ ਜੀ, ਨਾ ਹੁਣ ਲੋਕ ਉਹ ਜਿਹੇ ਨਹੀਂ ਰਹੇ, ਨਾ ਪਿੰਡਾਂ ਵਾਲੇ ਨਾ ਸ਼ਹਿਰਾਂ ਵਾਲੇ, ਪਿੰਡਾਂ 'ਚ ਵੀ ਲੋਕਾਂ ਨੂੰ ਪਤਾ ਵੀ ਹਾਂ ਭਾਈ ਪੜ੍ਹੇ ਲਿਖੇ ਐਜੂਕੇਟਡ ਬੱਚੇ ਕਿਵੇਂ ਰਹਿੰਦੇ ਆ। ਭੈਣ ਤਾਂ ਜਮਾ ਹੀ ਨਹੀਂ ਸੋਚਦੀ, ਇਹ ਤਾਂ ਜਮਾ ਸੜੀ ਵੀ ਸੋਚ ਰੱਖਦੀ ਹੈ, ਸਾਰਾ ਦਿਨ ਗੋਹਾ ਕੂੜਾ। ਇਹਨੇ ਤਾਂ 5 ਜਿਹੜੀਆਂ ਪੜੀਆਂ ਤੇ ਉਹ ਵੀ ਖੂਹ 'ਚ ਪਾਤੀਆਂ। ਮੇਰੀ ਸੋਚ ਵੀ ਸੜੀ ਹੋਈ ਆ, ਮੈਂ ਵੀ ਸੜੀ ਹੋਈ ਆ, ਹੋ ਜਾਓ ਅੱਡ, ਫਿਰ ਕਰ ਲਓ ਚੁੱਲ੍ਹੇ ਅੱਡ। ਵੱਡੇ ਭਾਈ ਉਹ ਮੇਰੀ ਗੱਲ ਸੁਣ ਲਾ, ਬੰਤਾ ਆਇਆ ਖੜਾ ਹੈਗਾ, ਉਹਦੇ ਨਾਲ ਗੱਲਬਾਤ ਕਰ ਲੈ, ਇਹਨਾਂ ਦਾ ਕਾਟੋ ਕੋਲੇ ਸਾ, ਮੇਰਾ ਸਾਲਾ ਇਹ ਨਹੀਂ ਨਿਬੜਦਾ, ਤੂੰ ਤਾਂ ਸਿਆਣਾ ਬਣ ਜਾ। ਨਹੀਂ ਮੇਰੇ ਸਾਲਿਆਂ ਦੀ ਇਹ ਗੱਲ ਸੁਣ ਲਾ ਮੇਰੀ, ਇੱਕ ਤਾਂ ਨਹੀਂ ਮੇਰੇ ਤੋਂ ਖੁੱਲਦੀ ਉਹਦੀ ਟਿੰਬਰੀ ਟਾਇਰ ਦੀ,
ਟੇੜੀ ਟਿੰਬਰੀ ਮੈਂ ਜ਼ਰੂਰ ਟੈਟ ਕਰ ਦੂੰਗਾ, ਤੂੰ ਚੁੱਪ ਕਰਕੇ ਬਹਿ ਜਾ ਹੁਣ। ਇਹਦਾ ਦਿਹਾੜੀ 'ਚ 7 ਵਾਰੀ ਅੱਡ ਹੁੰਦੀਆਂ ਨੇ, ਕਹਿੰਦੇ ਤਾਂ ਕਾਟੋ ਕਲੇਲ ਪਾਈ ਰੱਖਿਆ, ਇਹਦਾ ਆਪਾਂ ਦੋਏ ਅੰਮਾਂ ਜਾਏ ਭਾਈਆਂ, ਇਹਦਾ ਆਪਾਂ ਨੂੰ ਵੀ ਅੱਡ ਕਰਾ ਕੇ ਸਾਹ ਲੈਣੀ ਆ, ਤੂੰ ਇਹਨਾਂ ਦੀਆਂ ਗੱਲਾਂ 'ਚ ਨਾ। ਖਬਰਦਾਰ ਜਿੱਦ ਤੋਂ ਬਾਅਦ ਬਾਜ ਕੱਢੀ, ਕੌਣ ਆ ਰਿਹਾ ਬਾਹਰ? ਉਹ ਬੰਤਾ ਆ ਰਿਹਾ, ਬੰਤਾ ਆ ਰਿਹਾ। ਠੀਕ ਹੈ ਠੀਕ ਹੈ ਠੀਕ ਹੈ। ਮੈਂ ਨਹੀਂ ਬੋਲਦੀ, ਮੈਂ ਤਾਂ ਰੋਟੀ ਖਾਣੀ ਆ। ਆਹੋ, ਤੂੰ ਤਾਂ ਬੜੀ ਭਲੇ ਮਾਨਸਾ, ਫੁੱਲ ਕਰਦੇ ਨੇ ਤੇਥੋਂ ਤਾਂ। ਬੋਲੀ ਜਾ, ਮੈਨੂੰ ਤਾਂ ਪੱਕੀਆਂ ਪਕਾਈਆਂ ਮਿਲ ਜਾਂਦੀਆਂ, ਆਪਾਂ ਖਾ ਲਈ ਦੀਆਂ, ਜਿਹਨੇ ਜਿਹੜਾ ਕੁਛ ਕਰਨਾ ਕਰੋ। ਓਏ ਆਇਆ ਮੁਕਰਾ, ਹਾਂ ਅੱਜ ਕੇ ਕਿੱਥੇ ਹੋਏ ਬੰਤਾ? ਉਹ ਮੇਰੀ ਗੱਲ ਸੁਣਾ, ਕਾਹਨੂੰ ਆ ਬੰਤਾ ਬੂੰਤਾ, ਮੈਂ ਤਾਂ ਤੈਨੂੰ ਉਹ ਕਾਟੋ ਕੋਲੇ ਇਸ 'ਚ ਉਠਾਲ ਕੇ ਲਿਆਇਆ ਬਹਾਨੇ ਨਾਲ। ਜਾ ਉਹ ਜੱਗਿਆ, ਤੇਰੀ ਭੈਣ ਦਾ ਬ੍ਰੈਡ ਪਕੌੜਾ ਹੋਵੇ। ਉਹ ਸੱਚ ਬ੍ਰੈਡ ਪਕੌੜੇ ਤੋਂ ਇੱਕ ਗੱਲ ਯਾਦ ਆ ਗਈ, ਉਹ ਤੇਰੇ ਵਾਲੀ ਨੂੰ ਕਹਿੰਦੇ ਕਹਿੰਦੇ ਬ੍ਰੈਡ ਪਕੌੜੇ ਲਾ ਲੂਗੀ, ਉਹ ਤਾਂ ਸ਼ਹਿਰ ਦੀ ਆ, ਅੰਗਰੇਜ਼ੀ ਪਕੌੜੇ ਆਉਂਦੇ ਹੋਣੇ ਲਾਣੇ ਹੁਣ ਤਾਂ। ਆਹ ਤਾਂ ਦੇਖਿਆ ਤਾਂ ਹੈਗਾ ਦੀ, ਕੜਾਹੀ ਤੇਰੇ ਸਾਹਮਣੇ ਚੜਤਾ ਰਹੀ ਤੀ, ਮਾੜੀ ਮੋਟੀ ਕੜਾਹੀ ਤਾਂ ਠੰਡੀ ਹੋ ਜਾਂਦੀ, ਫਿਰ ਬ੍ਰੈਡ ਪਕੌੜੇ ਵੀ ਲਾ ਦਿੰਦੇ ਤੈਨੂੰ, ਉਈ ਲਾਲਾ ਡੇਗਦਾ ਫਰੀ ਜਾਂਦਾ ਸਾਰਾ ਦਿਨ। ਉਹ ਕਾਹਨੂੰ ਡੇਗਦਾ ਲਾਲਾ, ਮੈਂ ਵੀ ਰੌਲਾ ਨਿਮੇੜ ਕੇ ਰਾਜੀ ਹਾਂ, ਹੁਣ ਤੇਰੇ ਸਾਹਮਣੇ ਡਰਾਬਾ ਨਹੀਂ ਮਾਰਿਆ ਅੱਡਦਾ ਮੈਂ। ਉਹ ਡਰਾਬਾ ਮਾਰਦਾ ਤਾਂ ਹੈਗਾ, ਪਰ ਡਰਾਬਾ ਮਾਰਦਾ ਤੂੰ ਬਿੱਲੀਆਂ ਵਾਲਾ ਹੈ, ਤੇਰੇ ਡਰਾਬੇ ਨਾਲ ਤਾਂ ਕੁੱਤਾ ਨਹੀਂ ਡਰਦਾ, ਤੀਵੀਂ ਕਿੱਥੋਂ ਡਰੂਗੀ? ਉਹ ਪਣੋਈਆ, ਮੈਨੂੰ ਤਾਂ ਦੋਵਾਂ ਦਾ ਪੱਖ ਰੱਖਣਾ ਪੈਂਦਾ, ਦੋਵਾਂ ਦਾ ਪੱਖ ਪੂਰਨਾ ਪੈਂਦਾ, ਹੁਣ ਤੇਰੇ ਪਿੱਛੇ ਮੈਂ ਘਰ ਜਾੜ ਲਾਂ, ਉਹਦੇ ਮੇਰੇ ਸਾਈ ਦੇ ਇੱਕ ਥਾਪੜਾ ਮਾਰਿਆ ਨਾ, ਨਾਲ ਦੀ ਨਾਲ ਬੈਗ ਚੱਕ ਕੇ ਨਾ ਮਿੰਨੀ ਚੜ ਜੂਗੀ ਬੈਗ ਲੈ ਕੇ। ਉਹ ਵੱਡੇ ਭਾਈ, ਮੇਰਾ ਕਾਹਨੂੰ ਮੂੰਹ ਖਿਲਾਣਾ, ਤੂੰ ਮੈਨੂੰ ਪਤਾ ਤੇਰਾ ਥਾਪੜਾ ਮਾਰਨ ਵਾਲਾ, ਤੈਂ ਭਰਜਾਈ ਤੂੰ 20 ਵਾਰ ਖਾਧੇ ਨੇ ਮੇਰੇ ਸਾਹਮਣੇ। ਉਹ ਚੰਗਾ, ਫਿਰ ਹੁਣ ਬਾਹਰ ਕਹਿਣਾ ਜ਼ਰੂਰੀ ਆ, ਐਂ ਕਰ ਝਾਂਜਰਾਂ ਪਾ ਕੇ ਨੱਚ ਨੱਚ ਕੇ ਕਹਿੰਦੇ ਘੁੰਗਰੂ ਪਾ ਕੇ ਲੋਕਾਂ ਨੂੰ। ਉਹ ਚੱਲ ਕੋਈ ਨਾ ਕੋਈ ਨਾ, ਉਹ ਮੈਂ ਤਾਂ ਤੈਨੂੰ ਮੱਗਰਾਂ ਨਾਲੇ ਐਂ ਕਹਿੰਦਾ ਦੀ ਓਏ, ਆਪਣੇ ਵਾਲੇ ਬਾਪੂ ਨੇ ਕਿਹਾ ਦੀ ਜਦੋਂ ਦੋ ਭਾਈ ਇਕੱਠੇ ਨੇ ਹੈ ਉਹ ਤਾਂ ਆਪਦਾ 100 ਕਾਰੋਬਾਰ ਅੱਗੇ ਵਧਾਉਣਗੇ, ਆਪਾਂ ਐਤਕੀ ਇੱਕ ਮਹਿਸਲੇ ਲਈ ਗਾਹਾਂ ਨੂੰ ਹੋਰ ਲੈ ਲਾਂਗੇ ਇੱਕ। ਜੇ ਆਹ ਜਨਾਨੀਆਂ ਪਿੱਛੇ ਲੱਗ ਗਏ ਨਾ ਵੱਡੇ ਭਾਈ ਅੱਡ ਹੋ ਗਏ, ਸਾਰਾ ਉਰੀ ਖਿੰਡ ਜੂ ਆਪਣਾ ਤਾਂ ਖੰਡੈਰਾ, ਕੁਛ ਨਹੀਂ ਅੱਗੇ ਵਧਿਆ ਜਾਣਾ। ਉਹ ਫਿਰ ਮੈਂ ਤਾਂ ਇਹੀ ਗੱਲ ਦੱਸਦਾ ਬਾਪੂ ਵਾਲੀ, ਕਰੋੜੀ ਮਲ ਦੀ ਵਹੀ ਮੰਗੂ, ਵਹੀ ਤੇ ਲਿਖ ਰਿਹਾ ਦਿਲ ਵਾਲੀ ਤੇ, ਮੈਂ ਤਾਂ ਭੁੱਲਦੀ ਨੇ ਆਪਾਂ ਕਾਹਨੂੰ ਅੱਡ ਹੁੰਦੇ ਆ ਬੋਲੇ ਬੰਦੇ। ਬਸ ਐਂ ਕਰ, ਤੂੰ ਮੇਰਾ ਵੱਡਾ ਭਾਈ ਬਣ ਕੇ ਤੂੰ ਇਹਨਾਂ ਨੂੰ ਭੱਬਲ ਭੂਸੇ 'ਚ ਪਾ ਕੇ ਰੱਖਿਆ ਕਰ ਜਨਾਨੀਆਂ ਨੂੰ, ਹੈਂ, ਇਹ ਤਾਂ ਅੱਡ ਕਰਾਉਣ ਨੂੰ ਫਿਰਦੀ ਨੇ ਜਿਹੜਾ ਆਪਾਂ ਨੇ ਹੋਣਾ ਨਹੀਂ। ਹਾਂ ਬਸ ਠੀਕ ਆ ਠੀਕ ਆ, ਐਂ ਕਰ ਤੂੰ ਆਪਦੀ ਢਿੰਬਰੀ ਕਸ ਲਾ, ਮੈਂ ਕੋਈ ਹੋਰ ਕੰਮ ਧੰਦਾ ਦੇ। ਉਹ ਕਸਣੀ ਕਾਹਨੂੰ ਆ, ਦੇਖੀ ਤਿੰਨ ਤਾਂ ਖੁੱਲ ਗਈਆਂ, ਇੱਕ ਤੇਰੇ ਵਾਲੀ ਭਰਜਾਈ ਮੰਗੂ ਜਿੱਦ ਕਰੀ ਬੈਠੀ ਆ, ਮੇਰੇ ਸਹੁਰਿਆਂ ਦੀ ਉਹੀ ਨਹੀਂ ਖੁੱਲਦੀ ਹੈਗੀ। ਮੇਰਾ ਹਾਲ ਜਿਵੇਂ ਤੂੰ ਕਹਿੰਦਾ ਨਵੇਂ ਅੜੀ ਨਾਲ ਖੁੱਲੂਗੀ ਉਵੇਂ ਖੋਲ ਫਿਰ। ਚਲ ਫਿਰ ਅੜੀ ਨਾਲੇ ਖੋਲਦੇ ਆ, ਭਰਜਾਈ ਦੇ ਨਾਟ ਜੀ ਕਰ ਦਿੰਦਾ। ਲਿਕੁੜ ਪੈ ਗਈ? ਹਾਂ ਤਾਈ ਪੈ ਗਈ ਤੀ, ਬਸ ਕੰਮ ਧੰਦਾ ਜਾ ਨਿਬੇੜ ਕੇ ਬਹਿ ਜਾ ਤਾਈ। ਅੱਛਾ, ਕੁੜੇ ਤੁਹਾਡੀ ਦੂਜੀ ਹਿੰਦੀ ਨਹੀਂ? ਦੂਜੀ ਕਿੱਥੋਂ ਦਿਖੂਗੀ ਤਾਈ, ਉਹ ਤਾਂ ਉਹ ਸੈਂਟਰ 'ਚ ਨਿਕਲੀ ਹੋਈ ਹੈਗੀ। ਬਹਾਨਾ ਹੋ ਰਿਹਾ ਉਹਨੂੰ ਤਾਂ, ਬਸ ਵੀ ਸੈਂਟਰ 'ਚ ਜਾਣਾ, ਕੰਮ ਕੋਈ ਕਰਨਾ ਨੀ। ਮੈਂ ਵੀ ਹੁਣ ਆਹ ਸਾਰੇ ਕੰਮ ਨਿਬੇੜ ਕੇ ਹੁਣ ਪਈ ਤੀਗੀ ਹਜੇ, ਵੀ ਚੱਲ ਬਿੰਦ ਝੱਟ ਮੈਂ ਵੀ ਆਰਾਮਦਾਰੀ ਕਰ ਲਾਂ, ਜੇ ਕਿਤੇ ਬਿਮਾਰ ਹੋ ਗਈ ਮੈਨੂੰ ਕਿਹਨੇ ਪੁੱਛਣਾ ਗਾ? ਫਿਰ ਇਹ ਤਾਂ ਮਾੜੀ ਗੱਲ ਹੈ ਭਾਈ, ਉਹਦੀ ਉਹਨੇ ਵੀ ਕਰਨਾ ਚਾਹੀਦਾ ਕੰਮ, ਬਸ ਸਾਡੀ ਤਾਂ ਆਪ ਨੀ ਬਹੂ ਭਾਈ ਕੰਮ ਦਾ ਡੱਕਾ ਤੋੜ ਦੇਗੀ, ਮੈਨੂੰ ਤਾਂ ਆਪ ਕੱਲੀ ਨੂੰ ਸਿਆਪੇ ਨੇ। ਇਹੀ ਡੰਡ ਨੇ ਤਾਈ, ਅੱਜ ਜਿੱਦੇ ਦੀ ਆਈ ਆ ਨਾ, ਮੈਂ ਤਾਂ ਝੂਲੇ ਰਹੀ ਹਾਂ ਇਹਦੇ ਨਾਲ, ਸੱਚੀ ਮੇਰਾ ਤਾਂ ਨਾ ਦਿਮਾਗ ਖਰਾਬ ਹੋਇਆ ਰਹਿੰਦਾ, ਜੇ ਕਹਿ ਦੇ ਫਿਰ ਐਂ ਪੁੱਠੀ ਪੈਂਦੀ ਆ। ਇਹ ਤਾਂ ਜਿਹੜੀ ਪੈਂਦੀ ਆ ਪੈਂਦੀ ਆ, ਉਹ ਮੁੰਡਾ ਅੱਡ ਮਗਰ ਲੱਗਿਆ ਪਿਆ ਗਾ, ਕਿਸੇ ਗੱਲ ਨੂੰ ਰਾਹ ਨਹੀਂ ਆਉਣ ਦਿੰਦਾ ਕਿਸੇ ਨੂੰ, ਜੇ ਮਾੜਾ ਜਿਹਾ ਕਹਿ ਦੇ ਇੱਕ ਹੈ ਇਹਨੂੰ, ਚਾਰ ਗੱਲਾਂ ਉਹ ਸੁਣਾਉਂਦਾ ਮੈਨੂੰ। ਚੱਲ ਤੂੰ ਮਨ 'ਚ ਨਾ ਕਰਿਆ ਕਰ, ਘਰ ਘਰ ਇਹੀ ਹਾਲ ਹੈ, ਐਂ ਸੁੱਕ ਜਾਏਗੀ ਕਾਨੇ ਵਰਗੀ ਹੋ ਜਾਈਆਂ, ਤਾਂ ਫਿਕਰ ਕਰ ਕਰਕੇ। ਮੈਂ ਤਾਂ ਤਾਈ ਕੀ ਸੋਚਿਆ ਸੀਗਾ ਵੀ ਚੱਲ ਮੈਨੂੰ ਸੁੱਖ ਹੋ ਜਾਊਗਾ ਇਹਦਾ ਮੁੰਡੇ ਦਾ ਵਿਆਹ ਕਰਕੇ, ਸੁੱਖ ਕਾਹਨੂੰ, ਮੈਨੂੰ ਤਾਂ ਦੁੱਖ ਹੀ ਹੋ ਗਿਆ, ਕੀ ਕਰਾਂ? ਮੁੰਡਿਆਂ ਨੂੰ ਵਿਆਹ ਕੇ ਤਾਂ ਸਾਰੀ ਫਸ ਜਾਂਦੇ ਆ, ਮੇਰੀ ਤਾਂ ਆਪਣੀ ਨੂੰਹ ਚੱਜਦੀ ਆਈ।
ਆਏ ਤੀ ਵੀ ਚੱਲ ਦੋਏ ਭੈਣਾਂ ਹੋ ਜਾਣਗੀਆਂ, ਚੱਲ ਮੇਰੀ ਭੈਣ ਬਣ ਕੇ ਰਹੂਗੀ, ਭੈਣ ਕਾਹਨੂੰ ਇਹ ਤਾਂ ਦੁਸ਼ਮਣ ਬਣੀ ਬੈਠੀ ਹੈਗੀ, ਮੇਰੇ ਨਾਲ ਤਾਂ ਗਿਣ ਗਿਣ ਬਦਲੇ ਲੈਂਦੀ ਹੈ ਗਿਣ ਗਿਣ, ਜੇ ਰੋਟੀ ਪਕਾ ਕੇ ਵੀ ਧਰ ਦੂੰਗੀ ਨਾ ਤਾਂ ਵੀ ਉਹਨੂੰ ਮੁੰਡੇ ਨੂੰ ਸਿਖਾ ਕੇ ਤੋੜ ਦੂ, ਵੀ ਉਹਨੂੰ ਕਹਿ ਰੋਟੀ ਪਾ ਕੇ ਫੜਾਊ ਮੈਨੂੰ, ਦੇਖ ਲੈ ਕਹੀ ਜੀ ਆ ਫਿਰ ਜਾਣ ਕੇ ਤੰਗ ਕਰਦੀ ਹੈ। ਹੋਰ ਹੋਰ ਕੀ ਨਾ ਕੀ ਕਰਾਂ, ਸਾਰਾ ਦਿਨ ਗੋਹੇ ਨਾਲ ਗੋਹਾ ਹੋਈ ਰਹਿੰਦੀ ਆ, ਡੰਗਰਾਂ ਦਾ ਮੈਂ ਕਰਦੀ ਆ, ਚੁੱਲ੍ਹੇ ਦਾ ਮੈਂ ਕਰਦੀ ਆ, ਆ ਹੁਣ ਨਿਕਲ ਗਈ ਤਿਆਰ ਹੋ ਕੇ ਆਊਗੀ, ਆਖੇ ਮੈਂ ਤਾਂ ਥੱਕ ਗਈ, ਵੀ ਭਾਈ ਤੂੰ ਥੱਕ ਗਈ ਮੈਂ ਕਿਹੜਾ ਕੰਮ ਨਹੀਂ ਕਰਦੀ ਘਰੇ, ਤੇਰੇ ਕਿਹੜਾ ਹੱਡ ਲੋਹੇ ਦੇ ਲੱਗੇ ਨੇ, ਹਾਂ ਵੀ ਲੋਹੇ ਦਾ ਹੱਡ ਲੱਗਿਆ, ਆਉਣ ਸਾਰ ਆਰਡਰ ਮਾਰ ਦੂਗੀ। ਚੱਲ ਤਾਈ ਛੱਡ ਪਰਾਂ, ਆਪਾਂ ਵੀ ਕੀ ਲੈ ਕੇ ਬਹਿ ਗਏ, ਹੋਰ ਠੀਕ ਠਾਕ ਆ ਤਾਈ ਤੂੰ? ਹੋਰ ਠੀਕ ਹੀ ਆ, ਬਸ ਅਸੀਂ ਟਾਈਮ ਪਾਸ ਹੀ ਆ ਮੇਰਾ ਤਾਂ ਆਪ। ਚੱਲ ਤੂੰ ਬਹਿ ਜਾ, ਮੈਂ ਚਾਹ ਬਣਾ ਕੇ ਲਿਆਉਣੀ ਹੈਗੀ। ਨਾ ਬਸ ਚਾਹ ਮੈਂ ਪੀ ਕੇ ਆਈ ਤੀ, ਮੈਂ ਤਾਂ ਜਾਂਦੀ ਹਾਂ ਹੁਣ, ਤੈਨੂੰ ਪਤਾ ਹੀ ਆ ਮੇਰਾ ਵਾਲੀ ਤਾਂ ਆਪ ਇਹੀ ਜਿਹੀ ਨੂੰ ਹੈ। ਓਹੋ ਤੂੰ ਤਾਂ ਆਪ ਔਖੀ ਆ। ਮੈਂ ਤਾਂ ਆਪੇ ਔਖੀ ਆ, ਮੈਂ ਤਾਂ ਆਪ ਤੇਰੇ ਕੋਲ ਢੀ ਡੌਲਾ ਕਰਨਾ ਹੀ ਤੀ। ਚੱਲ ਬਹਿ ਜਾਂਦੀ, ਮੈਂ ਚਾਹ ਬਣਾ ਲੈਂਦੀ। ਨਹੀਂ ਚੱਲ ਬਸ ਹੁਣੀ ਠੀਕ ਆ, ਚੰਗਾ ਤਾਈ ਚੰਗ। ਇਹ ਵੀ ਆ ਜਾਂਦੀਆਂ ਨੇ ਸਵਾਦ ਲੈਣ ਦੀਆਂ ਮਾਰੀਆਂ, ਹਾਂ ਮੈਨੂੰ ਪਤਾ ਵੀ ਵਿਹਲੀਆਂ ਨੇ ਗੀਆਂ, ਸਵਾਦ ਭਾਲਦੀਆਂ ਨੇ ਗੱਲਾਂ ਦਾ, ਵੀ ਹਾਂ ਪੁੱਛ ਕੇ ਗਾਹਾਂ ਉਹਦੇ ਲਵੇ ਕਰੂਗੀ ਗੱਲਾਂ, ਮੈਨੂੰ ਵੀ ਪਤਾ ਇਹਦਾ ਕਿੱਥੇ ਗੱਲਾਂ ਕਰਦੀ ਹੈ, ਕਰੀ ਜਾਣ ਦੇ ਮੈਨੂੰ ਕੀ ਡਰ ਮਾਰਿਆ, ਜਿਹੜੀਆਂ ਸੱਚੀਆਂ ਗੱਲਾਂ ਹੋਣਗੀਆਂ ਤਾਂ ਕਹੀ ਜਾਣਗੀਆਂ, ਕਹਿੰਦੀ ਆ ਕਹੀ ਜਾਵੇ ਫਿਰ। ਅੱਗ ਲਾਉਣਾ, ਪਾਣੀ ਵੀ ਜਮੀ ਥੋੜ੍ਹਾ ਥੋੜ੍ਹਾ ਆਉਂਦਾ ਹੈਗਾ, ਇੱਕ ਤਾਂ ਗਰਮ ਪਾਣੀ ਨਾਲ ਨਹਾਉਣਾ ਪੈਂਦਾ, ਠੰਡੇ ਨਾਲ ਤਾਂ ਹਜੇ ਨਹਾਤਾ ਵੀ ਨਹੀਂ ਜਾਂਦਾ ਹੈਗਾ। ਚੱਲ ਅੱਧੀ ਕੁ ਬਾਲਟੀ ਹੋ ਗਈ, ਇਸ ਨਾਲ ਇਹ ਸਰ ਜੂਗਾ, ਐਂ ਨਹੀਂ ਵੀ ਇਹਨੂੰ ਠੀਕ ਕਰਾ ਦਈਏ, ਪਾਣੀ ਚੱਜ ਨਾਲ ਆ ਜਾਏ। ਛੱਡੇ ਨੂੰ ਆਏ ਕਿਵੇਂ ਛੱਡ, ਮੈਂ ਤਾਂ ਸੈਂਟਰ ਜਾਣਾ ਹੈ। ਫਿਰ ਜਾਣਾ ਹੋਊਗਾ, ਮੈਂ ਵੀ ਨਹਾਉਣਾ, ਮੈਂ ਕੰਮ ਨਿਬੇੜ ਕੇ ਹਟੀਆਂਗੀ, ਆ ਗੋਹੇ ਦੀ ਮੁਸਕ ਮਾਰਦੀ ਆ। ਮੇਰੀ ਗੱਲ ਸੁਣ ਲੈ ਭੈਣੇ, ਤੂੰ ਆਦਾ ਬਾਅਦ ਚੋਂ ਨਹਾਈ ਜਾਈ, ਮੈਂ ਸੈਂਟਰ ਜਾਣਾ। ਮੇਰੀ ਗੱਲ ਸੁਣ, ਬਾਲਟੀ ਛੱਡ ਪਹਿਲਾਂ, ਮੈਂ ਨਹਾਉਂਗੀ ਫਿਰ ਨਹਾਈ ਜਾਈ ਆਉਂਦਾ। ਫਿਰ ਨਾ ਕਹੀਂ, ਮੇਰੇ ਤੋਂ ਤੱਤਾ ਪਾਣੀ ਪੈ ਗਿਆ। ਆਹੋ ਛੱਡ ਦੇ ਬਾਲਟੀ। ਜੇ ਤੂੰ ਹੈ ਨਾ ਤਾਂ ਮੈਂ ਘੱਟ ਮੈਂ ਵੀ ਨਹੀਂ ਹੈਗੀ, ਤੂੰ ਨਾ ਕਹਿੰਦੀ ਫਿਰ ਵੀ ਮੇਰੇ ਉੱਪਰ ਪੈ ਗਿਆ, ਤੂੰ ਤਾਂ ਹੈਗੀ ਵੀ ਸਹਿਲ ਜੀ ਆ। ਕਮਾਲ, ਮੈਂ ਹੱਦ ਹੋ ਗਈ, ਜਲਾਲ ਹੋ ਜਾਂਦੀ ਇਹ ਦੇਖ ਲੈ ਜੀ, ਮੈਂ ਤੱਤਾ ਪਾਣੀ ਛੱਡਤਾ ਉੱਪਰ। ਇਹ ਜੀ ਸੁਣ ਦੇ, ਛੱਡ ਬਾਲਟੀ। ਇਹ ਜੀ ਕਿੱਥੇ ਰਹਿ ਗਿਆ, ਇਹ ਸੁਣਦਾ ਨਹੀਂ। ਅੱਜ ਤਾਂ ਇਹ ਵੀ ਬੁਲਾਉ, ਮੈਨੂੰ ਨਹੀਂ ਬੁਲਾਉ ਜਾ ਰਹੀ ਆ। ਮੈਂ ਜਦੋਂ ਮੈਂ ਤੈਨੂੰ ਕਹਦੇ ਮੈਂ ਨਹਾਉਣਾ, ਤੂੰ ਛੱਡ ਬਾਲਟੀ। ਹੋ ਗਿਆ, ਇਹ ਪਾਣੀ ਮੈਨੂੰ ਤੱਤਾ ਪਾਣੀ ਦੇ ਦੇ, ਮਿੰਟ ਚ ਆ ਗਿਆ ਨਹੀਂ, ਇਹ ਨਹੀਂ ਸੁਣਦਾ ਹੈਗਾ। ਹਾਏ ਕਿੱਥੇ ਹੈ, ਹਾਏ ਹਾਏ ਹਾਏ, ਉਹ ਮਚਾ ਦੇ, ਤੂੰ ਮੈਨੂੰ ਕੋਈ ਛੱਡ ਨਹੀਂ ਸਕਦਾ। ਛੱਡ ਛੱਡ ਛੱਡ, ਮੈਂ ਨਹੀਂ ਛੱਡਦੀ, ਮੈਂ ਸੁਣ ਲੈ। ਜੇ ਤੂੰ ਬਾਲਟੀ ਛੱਡੀ ਆ ਜੀ, ਹਾਏ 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 ਹਾਏ, ਜੇ ਤੂੰ ਬਾਲਟੀ ਛੱਡਦੀ ਮੈਂ ਤੈਨੂੰ ਦੱਸਦਾ ਵੀ ਮੈਂ ਵੀ ਛੱਡ ਦੂੰ ਤੈਨੂੰ। ਇਹ ਕਾਹ ਨੂੰ ਲੜਦੀ ਹੋ, ਛੱਡ ਪਹਿਲਾਂ ਮੈਂ ਨਾ। ਮੇਰੀ ਵੀ ਹਿੰਡ ਅੱਜ ਜੇੜ ਜੀ, ਕੀ ਹੋ ਗਿਆ ਜੇੜ ਜੀ, ਮੈਂ ਨਹਾਉਣਾ। ਬਾਲਟੀ ਫੜ, ਬਾਲਟੀ ਛੜਾਈ ਜੇੜ ਜੀ, ਮੇਰੇ ਵਾਲੇ ਪਾਸੇ ਆ ਜਾ। ਛੱਡ ਦੇ ਤੂੰ ਛੋਟੀ ਆ, ਮੇਰੇ ਪਾਸੇ ਕਿਉਂ ਆਊਗਾ। ਮੈਂ ਮੇਰੀ ਗੱਲ ਸੁਣੋ, ਮੈਂ ਸੈਂਟਰ ਜਾਣਾ, ਇਹ ਤਾਂ ਘਰੇ ਹੈਗੀ, ਮੈਂ ਵੀ ਹਮਨ ਮੇੜ ਕੇ ਹਟੀਆਂ, ਮੈਂ ਵੀ ਨਹਾਉਂਗੀ, ਨਾ ਮੈਂ ਨਹਾਉਂਗੀ ਪਹਿਲਾਂ। ਇਹਨੇ ਕੁੜੀਆਂ ਨੂੰ ਸਲਾਈ ਦਾ ਕੰਮ ਸਿਖਾਣਾ, ਤੂੰ ਰਹਿਣ ਦੇ, ਇਹਨੂੰ ਨਾ ਲਾਵੀ ਲਿਆ। ਮੇਰੀ ਗੱਲ ਸੁਣ ਲੈ, ਮੇਰੀ ਜਿੱਦ ਹੈ ਪੰਜਾਂ ਜਿਹੜਾ ਭਰਜਾਈ ਦੂਰ ਹੋ ਜੇ ਨਾ, ਨਾ ਮੈਂ ਨਹਾਉਂਗੀ, ਇਹ ਵੀ ਕੰਮ ਰੰਦੇ ਕਰਦੀ ਥੱਕ ਗਈ, ਇਹਨੇ ਵੀ ਨਹਾਣਾ। ਚਲ ਮੇਰੀ ਗੱਲ ਸੁਣ, ਮੈਂ ਤਾਂ ਨਾ ਹਾਏ ਹਾਏ ਹਾਏ।